ਅਤੇ ਗੱਲਬਾਤ ਦਾ ਸਿਲਸਿਲਾ ਮਿੰਟ ਜੀ ਸ਼ੁਰੂ ਕਰਦੇ ਹਾਂ। CEA ਦੇ ਸਮਰਥਨ ਦੇ ਵਿੱਚ ਕਹਿੰਦੇ ਭਾਜਪਾ ਘਰ ਘਰ ਜਾ ਕੇ ਲੋਕਾਂ ਨੂੰ ਕਰੇਗੀ ਜਾਗਰੂਕ। ਇਹੀ ਤਾਂ ਲੋਕਾਂ ਦੀ ਸ਼ਕਤੀ ਆ ਨਾ, ਇਹੋ ਹੀ ਲੋਕ ਸ਼ਕਤੀ ਆ ਕਿ ਹੁਣ ਸੜਕਾਂ ਤੇ ਇਹ ਵੀ ਉਤਰਨਗੇ, ਮਤਲਬ ਕਿ ਜਾ ਕੇ ਲੋਕਾਂ ਦੇ ਦਰ ਦਰ ਤੇ ਅਰਖ ਜਗਾ ਕੇ ਕਹਿਣਗੇ ਕਿ ਆਪਾਂ ਨੇ ਜੋ ਫੈਸਲਾ ਕੀਤਾ ਉਹ ਠੀਕ ਆ, ਵਾਜਬ ਆ, ਤੇ ਤੁਸੀਂ ਉਹਦਾ ਕਿਰਪਾ ਕਰਕੇ ਹੁਣ ਸਮਰਥਨ ਕਰੋ। ਸੋ ਇਹ ਲੋਕਾਂ ਦੀ ਸ਼ਕਤੀ ਆ। ਜੇ ਵਿਰੋਧ ਦਾ ਕਣ ਬਿਲਕੁਲ ਹੀ ਖਤਮ ਹੋ ਗਿਆ ਹੁੰਦਾ ਤੇ ਸ਼ਾਇਦ ਇਹ ਨੌਬਤ ਹੀ ਨਾ ਆਉਂਦੀ। ਤੇ ਭੁਲੇਖਾ ਤੇ ਸ਼ਾਇਦ ਇਹੋ ਹੀ ਸੀਗਾ ਨਾ ਕਿ ਅਸੀਂ 300 ਤੋਂ ਵਧੇਰੇ ਸੀਟਾਂ ਜਿੱਤੀਆਂ ਨੇ ਤੇ ਹੁਣ ਸਾਨੂੰ ਕਿੰਨੇ ਰੋਕਣਾ ਟੋਕਣਾ। ਪਰ ਦੇਸ਼ ਦੇ ਵਿੱਚ ਬਹੁਤ ਵੱਡੀ ਤਾਦਾਦ ਹਾਲੇ ਉਹਨਾਂ ਲੋਕਾਂ ਦੀ ਹੈ ਜੋ ਠੀਕ ਆ, ਸਮਰਥਨ ਚਾਹੇ ਕਿਸੇ ਨੂੰ ਕਰਦੇ ਹੋਣ, ਕਿਸੇ ਵੀ ਪਾਰਟੀ ਦੀ ਉਹ ਪਿੱਠ ਠੋਕਦੇ ਹੋਣ, ਉਹ ਪਿੱਠ ਥਾਪੜਦੇ ਹੋਣ, ਪਰ ਜਦੋਂ ਕੁਛ ਗਲਤ ਵਾਪਰਦਾ ਜਾਂ ਵਾਪਰਨ ਦਾ ਅੰਦੇਸ਼ਾ ਹੁੰਦਾ ਤਾਂ ਫਿਰ ਉਹ ਉਸ ਚੀਜ਼ ਤੋਂ ਪਰੇ ਹੋ ਕੇ, ਜਿਹੜੀ ਚੀਜ਼ ਕਈ ਵਾਰ ਉਹਨਾਂ ਦੇ ਪੋਲੀਟੀਕਲੀ ਇੰਟਰਸਟ ਦੇ ਵਿੱਚ ਖੁੱਭੀ ਹੁੰਦੀ ਆ, ਪਰ ਬਾਵਜੂਦ ਇਸ ਦੇ ਉਸ ਤੋਂ ਪਰੇ ਹੋ ਕੇ ਉਹ ਵਿਰੋਧ ਦੇ ਵਿੱਚ ਉਤਰਦੇ ਆ। ਸੋ ਇਹ ਭਾਰਤੀ ਜਨਤਾ ਪਾਰਟੀ ਨੂੰ ਐਲਾਨ ਕਰਨਾ ਪਿਆ, ਐਲਾਨੀਆ ਕਹਿਣਾ ਪਿਆ। ਔਰ ਇਸ ਐਲਾਨ ਤੋਂ ਪਹਿਲਾਂ ਹੀ ਅਮਿਤ ਸ਼ਾਹ ਨੇ ਅੱਜ ਰਾਜਸਥਾਨ ਦੇ ਵਿੱਚ ਇੱਕ ਵੱਡੀ ਰੈਲੀ ਕਰ ਵੀ ਦਿੱਤੀ ਆ, ਔਰ ਉਹਦੇ ਵਿੱਚ ਜੋ ਕਿਹਾ ਉਹ ਕਹਿੰਦਾ ਕਿ ਰਾਹੁਲ ਗਾਂਧੀ ਨੂੰ ਜੇ ਨਹੀਂ ਆ ਰਿਹਾ ਸਮਝ, ਗ੍ਰਹਿ ਮੰਤਰੀ ਕਹਿੰਦੇ ਆ ਕਿ ਜੇ ਨਹੀਂ ਸਮਝ ਆ ਰਿਹਾ ਤੇ ਮੈਂ ਇਟਾਲੀਅਨ ਦੇ ਵਿੱਚ ਇਹਨੂੰ ਟਰਾਂਸਲੇਟ ਕਰਾ ਕੇ ਭਿਜਵਾ ਦਿਆਂ, ਭਾਈ ਸਾਹਿਬ ਤੈਨੂੰ ਸਮਝ ਆ ਜਾਵੇ ਕਿ ਇਹ ਘੱਟ ਗਿਣਤੀਆਂ ਵਾਸਤੇ ਕੋਈ ਖਤਰਾ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਕਿਸੇ ਪ੍ਰਕਾਰ ਦਾ ਅੰਦੇਸ਼ਾ ਨਹੀਂ ਹੋਣਾ ਚਾਹੀਦਾ, ਸਭ ਕੁਛ ਠੀਕ ਆ। ਤੇ ਨਾਲ ਉਹਨਾਂ ਨੇ ਕਿਹਾ ਕਿ ਦੇਖੋ ਅਸੀਂ ਕਿਸੇ ਵੀ ਸੂਰਤ ਦੇ ਵਿੱਚ, ਚਾਹੇ ਸਾਰੀਆਂ ਪਾਰਟੀਆਂ ਇੱਕ ਹੋ ਜਾਣ, ਅਸੀਂ ਇੱਕ ਵੀ ਇੰਚ ਪਿੱਛੇ ਨਹੀਂ ਜੇ ਹਟਣਾ, ਚਾਹੇ ਕੋਈ ਵੀ ਹੋ ਜਾਵੇ। ਤਾਂ ਇਹ ਸਾਫ ਕਰ ਦਿੱਤਾ ਅਮਿਤ ਸ਼ਾਹ ਨੇ। ਔਰ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹੋਰ ਵੀ ਵੱਡੇ ਲੀਡਰ ਆ ਉਹ ਵੀ ਹੁਣ ਜੁੱਟ ਗਏ ਆ। ਤਾਂ ਭਾਜਪਾ ਦੇ ਜਿਹੜੇ ਕੌਮੀ ਜਨਰਲ ਸਕੱਤਰ ਆ ਅਨਿਲ ਜੈਨ, ਉਹਨਾਂ ਨੇ ਕਿਹਾ ਕਿ ਦੇਖੋ ਹੁਣ ਇਹ ਵੇਲਾ ਆ ਗਿਆ ਕਿ ਜਦੋਂ ਅਸੀਂ ਵੱਡੇ ਲੀਡਰਾਂ ਦੇ ਮਾਰਫਤ ਇਸ ਚੀਜ਼ ਦਾ ਪ੍ਰਚਾਰ ਕਰਾਂਗੇ, ਸਮਰਥਨ ਕਰਾਂਗੇ। ਤਾਂ ਉਹਨਾਂ ਨੇ ਕਿਹਾ ਕਿ ਭਾਰਤੀ ਮੁਸਲਮਾਨਾਂ ਲਈ ਨਾਗਰਿਕਤਾ ਨਾਲ ਜੁੜੇ ਕਿਸੇ ਵੀ ਕਵਾਇਦ ਤੋਂ ਚਿੰਤਤ ਹੋਣ ਦਾ ਕੋਈ ਕਾਰਨ ਨਹੀਂ ਹੈ, ਭਾਵੇਂ ਉਹ ਰਾਸ਼ਟਰੀ ਜਨਸੰਖਿਆ ਰਜਿਸਟਰ ਯਾਨੀ NPR ਤੇ ਚਾਹੇ NRC ਹੋਵੇ। ਉਹਨਾਂ ਕਿਹਾ ਕਿ ਭਾਰਤ ਦਾ ਇੱਕ ਮਾਤਰ ਧਰਮ ਉਸਦਾ ਸੰਵਿਧਾਨ ਹੈ। ਹੁਣ ਦੇਖੋ ਆ ਗਏ ਉਸ ਗੱਲ ਤੇ ਕਿ ਭਾਰਤ ਦਾ ਮਾਤਰ ਧਰਮ ਉਸਦਾ ਸੰਵਿਧਾਨ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਪਾਰਟੀ ਦਾ ਐਲਾਨ ਪੱਤਰ ਰਹੇ ਰਾਸ਼ਟਰੀ ਨਾਗਰਿਕ ਰਜਿਸਟਰ ਨੂੰ ਲਾਗੂ ਕਰਨ ਨੂੰ ਲੈ ਕੇ ਜਦੋਂ ਵੀ ਕੋਈ ਫੈਸਲਾ ਲਿਆ ਜਾਏਗਾ ਉਸ ਤੇ ਰਾਸ਼ਟਰ ਵਿਆਪੀ ਚਰਚਾ ਹੋਏਗੀ। ਸੋ ਦੋ ਚੀਜ਼ਾਂ ਨੋਟ ਕਰਨ ਵਾਲੀਆਂ ਕਿ ਇੱਕ ਤੇ ਆ ਕਿ ਜੋ ਚਰਚਾ ਹੁੰਦੀ ਹੈ NRC ਦੀ, ਉਹ ਇਹ ਨਹੀਂ ਹੈ ਕਹਿੰਦੇ ਕਿ ਉਹ ਬਿਲਕੁਲ ਅਸੀਂ ਖਾਰਜ ਕਰ ਦਿੱਤੀ ਆ, ਬਿਲਕੁਲ ਅਸੀਂ ਰੱਦ ਹੀ ਕਰ ਦਿੱਤੀ ਆ। ਉਹ ਕਹਿੰਦੇ ਕਿ ਜਦੋਂ ਵੀ ਹੋਏਗੀ ਤਾਂ ਇੱਕ ਰਾਸ਼ਟਰ ਵਿਆਪੀ ਅਸੀਂ ਚਰਚਾ ਕਰਵਾਵਾਂਗੇ, ਉਸ ਤੋਂ ਪਹਿਲਾਂ ਰਾਸ਼ਟਰ ਵਿਆਪੀ ਚਰਚਾ ਹੋਏਗੀ, ਤਾਂ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਅਮਲ ਦੇ ਵਿੱਚ ਲਿਆਵਾਂਗੇ। ਦੂਜਾ ਉਹ ਕਹਿੰਦੇ ਆ ਕਿ ਸੰਵਿਧਾਨ ਹੀ ਧਰਮ ਹੈ ਇਸ ਮੁਲਕ ਦਾ, ਯਾਨੀ ਦੋ ਚੀਜ਼ਾਂ ਜਚਾਉਣ ਦਾ ਯਤਨ ਕਰ ਰਹੇ ਨੇ ਕਿ ਇੱਕ ਤੇ ਆ ਕਿ ਜਦ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਚੁੱਕਿਆ ਜਾਊਗਾ, ਕਦਮ ਚੁੱਕਿਆ ਜਾਊਗਾ NRC ਵਾਲਾ, ਤਾਂ ਉਸ ਵੇਲੇ ਲੋਕਾਂ ਦੀ ਰਾਏ ਜਿਹੜੀ ਆਮ ਰਾਏ ਆ ਉਹ ਲਈ ਜਾਊਗੀ। ਦੂਜਾ ਇਹ ਕਿ ਸੰਵਿਧਾਨ ਸਾਡਾ ਧਰਮ ਹੈ। ਤਾਂ ਹੁਣ ਤੀਜੀ ਚੀਜ਼ ਜਿਹੜੀ ਹੈ ਉਹ ਇਹ ਕਹਿੰਦੇ ਆ ਕਿ ਵੱਡੇ ਲੀਡਰ ਜਿੱਦਾਂ ਕਹਿ ਲਿਆ ਕਿ ਅਮਿਤ ਸ਼ਾਹ ਰਾਸ਼ਟਰੀ ਰਾਜਧਾਨੀ ਚ ਇਹਦਾ ਕਰਨਗੇ ਪ੍ਰਚਾਰ, ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਹੈ JP Nadda ਉਹ ਗਾਜ਼ੀਆਬਾਦ ਚ ਰਹਿਣਗੇ, ਫਿਰ ਰਾਜਨਾਥ ਸਿੰਘ ਜੀ ਲਖਨਊ ਚ, ਨਿਤਿਨ ਗਡਕਰੀ ਨਾਗਪੁਰ ਦੇ ਵਿੱਚ, ਤੇ ਬੀਬੀ ਨਿਰਮਲਾ ਸੀਤਾਰਮਨ ਜੈਪੁਰ ਚ ਪਹਿਲੇ ਦਿਨ ਮੁਹਿੰਮ ਦੀ ਅਗਵਾਈ ਕਰਨਗੇ। ਤਾਂ ਕਹਿਣ ਦਾ ਭਾਵ ਇਹ ਕਿ ਉਹ 5 ਜਨਵਰੀ ਤੋਂ ਇੱਕ ਵੱਡਾ ਪ੍ਰੋਗਰਾਮ ਦੇ ਰਹੇ ਆ ਕਿ ਘਰ ਘਰ ਜਾ ਕੇ ਲੋਕਾਂ ਨੂੰ ਨਾਗਰਿਕਤਾ ਸੋਧ ਕਾਨੂੰਨ ਬਾਰੇ ਅਸੀਂ ਜਾਗਰੂਕ ਕਰਾਂਗੇ। ਤਾਂ ਖੈਰ ਇਹ ਸਾਰੀਆਂ ਚੀਜ਼ਾਂ ਤੇ ਹੈ, ਪਰ ਰੌਲਾ ਤੇ ਇਹੋ ਆ ਕਿ ਜੇ ਸੰਵਿਧਾਨ ਧਰਮ ਹੈ ਤਾਂ ਫਿਰ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਕਰਨ ਦੀ ਜ਼ਰੂਰਤ ਨਹੀਂ ਸੀ, ਤੁਸੀਂ ਮਾਈਨੋਰਟੀ ਲਿਖ ਸਕਦੇ ਸੀਗੇ, ਘੱਟ ਗਿਣਤੀਆਂ ਹੀ ਲਿਖ ਸਕਦੇ ਸੀ। ਔਰ ਦੇਸ਼ ਨੂੰ ਗੁੰਮਰਾਹ ਕਿਸ ਕਦਰ ਕੀਤਾ ਜਾ ਰਿਹਾ, ਕਿਸ ਖੂਬਸੂਰਤੀ ਨਾਲ ਕੀਤਾ ਜਾ ਰਿਹਾ, ਮੈਂ ਤਾਂ ਕਾਇਲ ਹੋ ਜਾਂਦਾ ਕਈ ਵਾਰ ਕਿ ਦੇਖੋ ਇੱਕ ਪਾਸੇ ਮੈਂ ਤੁਹਾਨੂੰ ਇੱਕ ਬੜੀ ਸਿੰਪਲ ਜੀ ਗੱਲ ਦੱਸੂਗਾ ਔਰ ਤੁਸੀਂ ਕਿਤੇ ਵੀ ਉਹਨੂੰ ਤਥਾਤਮਕ ਤੌਰ ਤੇ ਜਾਂਚ ਸਕਦੇ ਹੋ, ਪਰਖ ਸਕਦੇ ਹੋ। ਸੰਸਦ ਚ ਵੀ ਇਹੋ ਕਿਹਾ ਗਿਆ ਕਿ ਰਿਲੀਜੀਅਸ ਪਰਸੀਕਿਊਟਡ, ਇਹੀ ਸ਼ਬਦ ਇਸਤੇਮਾਲ ਕੀਤਾ ਨਾ, ਰਿਲੀਜੀਅਸ ਪਰਸੀਕਿਊਟਡ, ਮੇਰੀ ਅੰਗਰੇਜ਼ੀ ਕਮਜ਼ੋਰ ਆ। ਤੇ ਦੂਜੇ ਪਾਸੇ ਇਹਨਾਂ ਨੇ ਬਾਹਰ ਆ ਕੇ ਵੀ ਇਹੋ ਕਿਹਾ ਕਿ ਧਾਰਮਿਕ ਆਧਾਰ ਤੇ ਜਿਹੜੇ ਪ੍ਰਤਾੜਿਤ ਲੋਕ ਆ, ਸ਼ੋਸ਼ਿਤ ਲੋਕ ਆ, ਪਰ ਜੇ ਤੁਸੀਂ ਗਜਟ ਦੇਖੋਗੇ ਜਿਹਨੂੰ ਇਹਨਾਂ ਨੇ ਨੋਟੀਫਾਈਡ ਕੀਤਾ ਇਸ ਐਕਟ ਨੂੰ,
ਉਹਦੇ ਵਿੱਚ ਕਿਤੇ ਵੀ ਰਿਲੀਜੀਅਸ ਪਰਸੀਕਿਊਟਡ ਸ਼ਬਦ ਨਹੀਂ ਹੈਗਾ। ਤੁਸੀਂ ਈਜ਼ਲੀ ਗੂਗਲ ਤੇ ਜਾ ਕੇ ਇਹਨੂੰ ਸਰਚ ਕਰ ਸਕਦੇ ਹੋ, ਹੁਣੇ ਸਰਚ ਕਰ ਸਕਦੇ ਹੋ, ਉਹਦੇ ਵਿੱਚ ਗਜਟ ਤੇ ਆਜੂਗਾ ਇਸ ਅਮੈਂਡਮੈਂਟ ਬਿੱਲ ਨੂੰ ਜਦੋਂ ਤੁਸੀਂ ਭਰੋਗੇ ਤਾਂ ਉਹਦੇ ਵਿੱਚ ਪੜ੍ਹ ਲਓ, ਕਿਤੇ ਰਿਲੀਜੀਅਸ ਪਰਸੀਕਿਊਟਡ ਸ਼ਬਦ ਨਹੀਂ ਹੋਏਗਾ। ਕੁਛ ਪੱਤਰਕਾਰਾਂ ਨੇ ਸਵਾਲ ਚੁੱਕੇ ਆ, ਕੁਛ ਹੋਰ ਲੋਕ ਚੀਕਦੇ ਪਏ, ਪਰ ਉਹ ਸਵਾਲ ਇਸ ਸ਼ੋਰ ਛੱਪੇ ਦੇ ਵਿੱਚ ਦੱਬਿਆ ਜਾ ਰਿਹਾ। ਜੀ ਜੀ ਜੀ, ਅਗਲੀ ਜਿਹੜੀ ਮਿੰਟ ਜੀ ਗੱਲ ਕਰਦੇ, ਕਹਿੰਦੇ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਉੱਤੇ ਹੋਈ ਆ ਪੱਥਰਬਾਜ਼ੀ, ਸਿੱਖ ਸ਼ਰਧਾਲੂ ਕਹਿੰਦੇ ਕਈ ਅੰਦਰ ਫਸ ਗਏ। ਦੇਖੋ ਇਹ ਮੰਦਭਾਗੀ ਘਟਨਾ ਵਾਪਰੀ ਅੱਜ, ਕਿਉਂਕਿ ਤੁਹਾਨੂੰ ਪਤਾ ਸ਼ੁੱਕਰਵਾਰ ਹੈ, ਜ਼ਿੰਮੇਦਾਰ ਦਿਨ ਹੈ, ਨਮਾਜ਼ ਤੋਂ ਬਾਅਦ ਉਹ ਇਕੱਠੇ ਹੋਏ ਆ, ਫਿਰ ਉਸ ਤੋਂ ਬਾਅਦ ਦੱਸਦੇ ਆ ਕਿ ਰਸਤੇ ਬਲੌਕ ਕਰ ਲਏ ਗਏ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ, ਜੋ ਉੱਥੇ ਸੀਗਾ ਅੰਦਰ, ਮਤਲਬ ਕਿ ਸੰਗਤਾਂ ਦਾ ਸਮੂਹ ਕਹਿ ਲਓ ਜਾਂ ਸੇਵਾਦਾਰ ਸੀਗੇ, ਉਹ ਸਾਰੇ ਅੰਦਰ ਹੀ ਤੜ ਗਏ। ਇਸ ਤੋਂ ਇਲਾਵਾ ਲੰਗਰ ਵਾਲਾ ਗੇਟ ਜਿਹੜਾ ਉਹ ਵੀ ਬੰਦ ਕਰ ਦਿੱਤਾ ਗਿਆ। ਮਸਲਾ ਕੀ ਆ, ਮਸਲਾ ਇਹ ਆ ਕਿ ਤੁਹਾਨੂੰ ਚੇਤੇ ਹੋਣਾ ਪਿਛਲੇ ਸਾਲ ਜੁਲਾਈ ਅਗਸਤ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਇੱਕ ਕੁੜੀ ਜਿਹੜੀ ਉਹਨੇ ਨਿਕਾਹ ਕਰਾ ਲਿਆ ਸੀਗਾ ਪਾਕਿਸਤਾਨੀ ਮੁੰਡੇ ਦੇ ਨਾਲ, ਜਿਹਦੇ ਘਰਦਿਆਂ ਦੋਸ਼ ਲਾਇਆ ਸੀਗਾ ਕਿ ਉਹਨੂੰ ਜਬਰੀ ਅਗਵਾ ਕਰਕੇ ਉਹਦਾ ਧਰਮ ਪਰਿਵਰਤਨ ਕਰਵਾਇਆ ਗਿਆ ਸੀ। ਤੁਹਾਨੂੰ ਚੇਤਾ ਆ ਗਿਆ ਨਾ, ਉਹ ਬੀਬੀ ਮੁੜ ਕੇ ਬਣ ਗਈ ਸੀ ਆਇਸ਼ਾ, ਉਹ ਕੁੜੀ ਦਾ ਨਾਮ ਜਿਹੜਾ ਆਇਸ਼ਾ ਹੋ ਗਿਆ ਸੀਗਾ। ਤਾਂ ਖੈਰ ਉਸ ਤੋਂ ਬਾਅਦ ਇੰਡੀਆ ਦੇ ਮੀਡੀਆ ਨੇ ਉਹ ਮੁੱਦਾ ਬਹੁਤ ਜ਼ਿਆਦਾ ਚੱਕਿਆ ਸੀਗਾ। ਫਿਰ ਲੋਕ ਜਿਹੜੇ ਆਪਣੇ ਜਜ਼ਬਾਤੀ ਹੋ ਕੇ ਸੋਸ਼ਲ ਮੀਡੀਆ ਤੇ ਨਾ ਪਰਸੈਪਸ਼ਨ ਬਹੁਤ ਜਲਦੀ ਬਣਦੀ ਆ, ਕਿਸੇ ਨੇ ਅੰਦਰਲੀ ਚੀਜ਼ ਜਿਹੜੀ ਆ ਉਹ ਨਹੀਂ ਵੇਖੀ ਕਿ ਕੀ ਹੋ ਸਕਦਾ। ਕਿਉਂਕਿ ਦੇਖੋ ਮੇਰੀ ਗੱਲ ਸ਼ਾਇਦ ਚੁੱਭੇਗੀ, ਕਿਉਂਕਿ ਕਈ ਵਾਰ ਪਰਸੈਪਸ਼ਨ ਤੋਂ ਹਟ ਕੇ ਜਦੋਂ ਤੁਸੀਂ ਗੱਲ ਕਰਦੇ ਹੋ ਨਾ, ਆਲੋਚਨਾ ਦਾ ਸ਼ਿਕਾਰ ਵੀ ਹੁੰਦੇ ਹੋ। ਮੈਂ ਉਸ ਵੇਲੇ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਭਾਈ ਸਾਹਿਬ ਲੜਕੀ ਦਾ ਜਾ ਕੇ ਤੁਸੀਂ ਬਿਆਨ ਰਿਕਾਰਡ ਤੇ ਪਿਆ ਜਿਹੜਾ ਉਹ ਚੈੱਕ ਕਰੋ ਕੀ ਬਿਆਨ ਹੈ। ਉਸ ਲੜਕੀ ਨੇ ਜਾ ਕੇ ਕੋਰਟ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਮੈਂ 19 ਸਾਲ ਦੀ ਹਾਂ, ਪੜ੍ਹੀ ਲਿਖੀ ਹਾਂ, ਮੈਂ ਆਪਣਾ ਜੀਵਨ ਸਾਥੀ ਚੁਣਿਆ, ਮੈਂ ਕਿਸੇ ਦਬਾਅ ਤੋਂ ਬਿਨਾਂ ਇਹਨੂੰ ਪ੍ਰਵਾਨ ਕੀਤਾ, ਸੋ ਮੈਂ ਘਰਦਿਆਂ ਨਾਲ ਨਹੀਂ ਜਾਣਾ। ਇਹ ਕੁੜੀ ਦੇ ਕੋਰਟ ਦੇ ਵਿੱਚ ਬਿਆਨ ਸੀ। ਹੁਣ ਆਹੀ ਚੀਜ਼ ਮੰਨ ਲਓ ਕੋਈ ਕਹਿੰਦੇ ਕੋਈ ਗੈਰ ਸਿੱਖ ਕੁੜੀ ਆ ਕੇ ਕਹਿ ਦੇਵੇ ਤੇ ਇੱਥੇ ਤੇ ਖਬਰਾਂ ਬਣ ਜਾਂਦੀਆਂ। ਇੱਥੇ ਕਹਿੰਦੇ ਆ ਗੋਰੀ ਸਕੂਟਰ ਮਿਸਤਰੀ ਦੇ ਪਿਆਰ ਚ ਹੋਈ ਪਾਗਲ, ਸੱਤ ਸਮੁੰਦਰੋਂ ਪਾਰ ਇੱਥੇ ਆਈ, ਉਦੋਂ ਖਬਰਾਂ ਬਣ ਜਾਂਦੀਆਂ ਨੇ, ਚਟਕਾਰੇ ਲੱਗ ਜਾਂਦੇ ਆ। ਤਾਂ ਇਹ ਚੀਜ਼ ਨੂੰ ਕਿਸੇ ਨੇ ਦੇਖਿਆ ਹੀ ਨਹੀਂ, ਵਰਖਿਆ ਨਹੀਂ। ਹੁਣ ਹੋਇਆ ਕਿ ਜਦੋਂ ਦਬਾਅ ਪਿਆ ਉਸ ਵੇਲੇ ਜਿਹੜੀਆਂ ਉੱਥੇ ਦੀਆਂ ਅਥਾਰਟੀਆਂ ਸੀਗੀਆਂ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਇਸ ਮਾਮਲੇ ਨੂੰ ਨਿਪਟਾਇਆ ਤੇ ਰਾਜ਼ੀ ਕਰ ਲਏ ਦੋਨੇ ਪਰਿਵਾਰ ਕਿ ਕੁੜੀ ਚੱਲ ਜੂਗੀ। ਹੁਣ ਕੀ ਹੈ ਕਿ ਕੁੜੀ ਜਿਹੜੀ ਆ ਸ਼ੈਲਟਰ ਹੋਮ ਦੇ ਵਿੱਚ ਆ ਹੁਣ ਤੱਕ ਵੀ, ਤੇ ਕੁੜੀ ਜਿਹੜੀ ਆ ਉਹ ਵਾਪਸ ਆਉਣ ਲਈ ਤਿਆਰ ਨਹੀਂ ਹੈ। ਜਿਹੜੇ ਮੁੰਡੇ ਵਾਲੇ ਆ ਜਿਹੜੇ ਅੱਜ ਉਸ ਪ੍ਰਦਰਸ਼ਨ ਦੀ ਅਗਵਾਈ ਕਰ ਰਹੇ ਸੀਗੇ, ਤਾਂ ਉਹਨਾਂ ਨੇ ਉੱਥੇ ਬੋਲੇ ਵੀ ਬਹੁਤ ਬੋਲ, ਜਿਹੜੇ ਬਹੁਤ ਕੁਸੈਲੇ ਬੋਲ ਬੋਲੇ ਆ ਕਿ ਸਿੱਖਾਂ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ, ਅਸੀਂ ਨਨਕਾਣਾ ਸਾਹਿਬ ਦਾ ਨਾਂ ਬਦਲ ਕੇ ਗੁਲਾਮ ਮੁਸਤਫਾ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਜਿਸ ਤਰ੍ਹਾਂ ਕੱਟੜ ਪੁਣਾ ਚੀਕ ਚੀਕ ਕੇ ਕਹਿੰਦਾ ਹੀ ਹੁੰਦਾ। ਤਾਂ ਕਹਿਣ ਦਾ ਭਾਵ ਇਹ ਆ ਕਿ ਹੁਣ ਹੋਇਆ ਕੀ ਆ ਕਿ ਉਹ ਜਿਹੜਾ ਮੁੰਡਾ ਸੀਗਾ, ਮੁੰਡੇ ਦਾ ਜਿਹੜਾ ਕੋਈ ਰਿਸ਼ਤੇਦਾਰ ਸੀ, ਉਹ ਪੁਲਿਸ ਵਾਲਿਆਂ ਨੇ ਫਿਰ ਦੁਬਾਰਾ ਚੁੱਕਿਆ ਕਿ ਤੁਸੀਂ ਕੁੜੀ ਨੂੰ ਤਲਾਕ ਦਿਓ ਤੇ ਕੁੜੀ ਜਿਹੜੀ ਆ ਆਪਣੀ ਮਰਜ਼ੀ ਨਾਲ ਘਰੇ ਆ ਜਾਵੇ। ਤਾਂ ਯਾਨੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਜਿਹੜਾ ਦੋਸ਼ ਲੱਗਦਾ ਕਿ ਉਹਨਾਂ ਨੂੰ ਕੁੱਟਿਆ ਜਾ ਰਿਹਾ, ਦਬਾਅ ਬਣਾਇਆ ਜਾ ਰਿਹਾ, ਜਿਹਦਾ ਅੱਜ ਫਿਰ ਗੁੱਸਾ ਜਿਹੜਾ ਉਹ ਫੁੱਟ ਗਿਆ। ਹੁਣ ਵਿਚਲੀ ਕਹਾਣੀ ਅਸਲ ਚ ਇਹੋ ਹੀ ਆ, ਹਾਲੇ ਵੀ ਮੀਡੀਆ ਸਾਡਾ ਇੱਧਰ ਤੁਹਾਨੂੰ ਪਤਾ ਹੀ ਆ ਕਿ ਜਿਸ ਤਰੀਕੇ ਨਾਲ ਚੱਲੇਗਾ ਵਿਚਲੀ ਗੱਲ ਨਹੀਂ ਦੱਸੇਗਾ। ਤਾਂ ਜਿਹੜਾ ਲੜਕੀ ਦਾ ਬਿਆਨ ਆ ਉਹ ਤੁਸੀਂ ਇੰਡੀਆ ਟੂਡੇ ਦੀ ਜਿਹੜੀ ਅੰਗਰੇਜ਼ੀ ਵਾਲੀ ਵੈਬਸਾਈਟ ਆ ਉਹਦੇ ਤੇ ਜਾ ਕੇ ਪੜ੍ਹ ਸਕਦੇ ਹੋ, ਜਾਂ BBC ਤੇ ਤੁਹਾਨੂੰ ਮਿਲ ਜਾਣਾ, ਕਿਉਂਕਿ ਮੈਂ ਉਦੋਂ ਜੁਲਾਈ ਅਗਸਤ 'ਚ ਪੜ੍ਹਿਆ ਸੀਗਾ। ਤਾਂ ਇਹ ਜਿਹੜੀ ਚੀਜ਼ ਆ ਉਹ ਇਸ ਵੇਲੇ ਇੰਨੀ ਜ਼ਿਆਦਾ ਉੱਥੇ ਅਸਰਕਾਰਕ ਹੋ ਗਈ ਆ ਕਿ ਸਿੱਖ ਡਰੇ ਪਏ, ਵਿਹਲੇ ਪਏ ਆ। ਉਸ ਪਰਿਵਾਰ ਦੀ, ਜਿਸ ਪਰਿਵਾਰ ਦੀ ਬੱਚੀ ਹੈ, ਚਲੋ ਜੋ ਬੱਚੀ ਨੇ ਫੈਸਲਾ ਕੀਤਾ ਇੱਕ ਵੱਖਰਾ ਵਿਸ਼ਾ, ਪਰ ਜੋ ਪਰਿਵਾਰ ਆ ਇਸ ਵੇਲੇ ਉਹ ਵੀ ਬਹੁਤ ਸਹਿਮਿਆ ਹੋਇਆ। ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਅਪੀਲ ਕੀਤੀ ਆ ਇਮਰਾਨ ਖਾਨ ਨੂੰ, ਵਿਦੇਸ਼ ਮੰਤਰਾਲੇ ਨੇ ਫੌਰੀ ਤੌਰ ਤੇ ਪਾਕਿਸਤਾਨ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਭਾਈ ਸਿੱਖਾਂ ਦੀ ਹਿਫਾਜ਼ਤ ਕੀਤੀ ਜਾਵੇ। ਫਿਰ ਮਨਜਿੰਦਰ ਸਿੰਘ ਸਿਰਸਾ ਅੱਗੇ ਆਏ ਆ, ਲੋਕ ਜਿਹੜੇ ਆ ਕੁਛ ਉਹ ਸਿੱਧੂ ਨੂੰ ਬੁਲਾ ਰਹੇ ਆ। ਉਹ ਤੇ ਵੈਸੇ ਇੱਕ ਤਾਨਾ ਹੁੰਦਾ, ਤਨਜ਼ ਹੁੰਦਾ ਕਿ ਨਵਜੋਤ ਸਿੰਘ ਸਿੱਧੂ ਕੀ ਕਿੱਥੇ ਆ, ਨਵਜੋਤ ਸਿੰਘ ਸਿੱਧੂ ਕੀ ਕਰ ਸਕਦਾ, ਹਾਂ ਉਹ ਵੀ ਅਪੀਲ ਕਰ ਸਕਦਾ, ਸਾਰੇ ਹੀ ਅਪੀਲ ਕਰ ਸਕਦੇ ਆ ਕਿ ਦੇਖੋ ਠੀਕ ਹੈ, ਦੋ ਪਰਿਵਾਰਾਂ ਦੀ ਤਸਲਬਾਜ਼ੀ ਦਾ ਮਾਮਲਾ ਹੈ, ਇੱਕ ਕਹਿ ਸਕਦੇ ਹਾਂ ਕਿ ਅੰਤਰ ਧਰਮ ਵਿਆਹ ਦਾ ਮਾਮਲਾ ਹੈ। ਤਾਂ ਇਸ ਮਾਮਲੇ ਨੂੰ ਹੁਣ ਉੱਥੇ ਦੂਸਰੇ ਸਿੱਖਾਂ ਨਾਲ ਜੋੜ ਕੇ ਕਿਹਾ ਜਾਣਾ ਕਿ ਨਹੀਂ, ਨਨਕਾਣੇ 'ਚ ਅਸੀਂ ਕੋਈ ਸਿੱਖ ਰਹਿਣ ਹੀ ਨਹੀਂ ਦੇਣਾ,
ਤਾਂ ਇਹ ਬਹੁਤ ਗਲਤ ਗੱਲ ਆ। ਹੁਣ ਇਹਦੇ ਚ ਕੀ ਆ ਕਿ ਉੱਥੇ ਰੇਂਜਰ ਪਹੁੰਚ ਗਏ ਆ, ਮੈਂ ਹੁਣੇ ਅਪਡੇਟ ਲੈ ਰਿਹਾ ਸੀਗਾ ਪਾਕਿਸਤਾਨ ਤੋਂ, ਤਾਂ ਉਹ ਕਹਿੰਦੇ ਆ ਕਿ ਉੱਥੇ ਰੇਂਜਰ ਪਹੁੰਚ ਗਏ ਆ ਤੇ ਥੋੜੀ ਜਿਹੀ ਹੁਣ ਸ਼ਾਂਤੀ ਆ। ਪਰ ਰੌਲਾ ਆ ਕਿ ਜੇ ਹੁਣ ਮੰਨ ਲਓ ਅੱਗੇ ਸਖਤਾਈ ਹੁੰਦੀ ਆ, ਉਹਨਾਂ ਤੇ ਸਖਤਾਈ ਹੁੰਦੀ ਆ ਜੇ ਉਹਨਾਂ ਤੇ ਕੇਸ ਕੁਸ ਪਾ ਦਿੱਤੇ ਜਾਂਦੇ ਆ, ਰੌਲਾ ਆ ਕਿ ਫੇਰ ਕਿਤੇ ਨਾ ਕਿਤੇ ਇਹ ਜਿਹੜਾ ਗੁੱਸਾ ਕਿਤੇ ਫੁੱਟਣ ਦਾ ਆਸਾਰ ਬਣਿਆ ਰਹੂਗਾ। ਸੋ ਇਸ ਚੀਜ਼ ਨੂੰ ਹੱਲ ਕਰਨਾ ਚਾਹੀਦਾ, ਇਸ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਕਰਨਾ ਚਾਹੀਦਾ। ਸੋ ਆਹ ਵਿੱਚ ਰੌਲਾ ਵਿੱਚ ਕਹਾਣੀ ਹੈ। ਬਾਕੀ ਤੁਹਾਨੂੰ ਪਤਾ ਹੀ ਆ ਕਿ ਮੁੱਦਾ ਕੁਛ ਹੁੰਦਾ, ਕੁਛ ਦਾ ਮੁੱਦਾ ਕੁਛ ਹੋਰ ਬਣਦਾ, ਪਰ ਇਹ ਮੁੱਦਾ ਇੱਥੋਂ ਤੱਕ ਨਹੀਂ ਬਣਨਾ ਚਾਹੀਦਾ, ਕਿਉਂਕਿ ਹੋ ਸਕਦਾ ਕੱਲ ਨੂੰ ਫਿਰ ਜਿਹੜੇ ਪਹਿਲਾਂ ਹੀ ਤਰੇੜੇ ਪਏ ਰਿਸ਼ਤੇ ਆ ਉਹ ਹੋਰ ਵੀ ਦੂਰ ਹੋ ਜਾਣ। ਫਿਰ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ, ਉਹਦੇ ਤੇ ਵੀ ਸਾਡਾ ਜਿਹੜਾ ਧੁਰਕੂ ਆ ਉਹ ਤੇਜ਼ ਹੋ ਜਾਂਦਾ। ਬਹੁਤ ਸਾਰੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ, ਵਿਚਾਰਨੀਆਂ ਪੈਂਦੀਆਂ, ਇਸ ਕਰਕੇ ਅਪੀਲ ਕਰਨੀ ਚਾਹੀਦੀ ਹੈ। ਔਰ ਗੋਪਾਲ ਸਿੰਘ ਚਾਵਲਾ ਇੰਡੀਆ ਦੇ ਖਿਲਾਫ ਤੇ ਜ਼ਹਿਰ ਉਗਲਦਾ ਰਹਿੰਦਾ, ਹਾਰਟ ਦੂਜੇ ਦਿਨ ਤੀਜੇ ਦਿਨ, ਉਹਨੂੰ ਵੀ ਉੱਥੇ ਸੁਰਤ ਕਰਨੀ ਚਾਹੀਦੀ ਹੈ, ਜਾ ਕੇ ਉਹਨਾਂ ਫੈਮਲੀਆਂ ਦਾ ਜਿਹੜੀਆਂ ਫੈਮਲੀਆਂ ਉੱਥੇ ਫਸੀਆਂ ਉਹਨਾਂ ਫੈਮਿਲੀ ਦਾ ਖਿਆਲ ਰੱਖਣਾ ਚਾਹੀਦਾ, ਜਾ ਕੇ ਉੱਥੇ ਉਹਨਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਹੈ। ਜੀ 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 ਬਿਲਕੁਲ। ਅਗਲੀ ਜਿਹੜੀ ਮਿੰਟ ਜੀ ਗੱਲ ਕਰਦੇ, ਕਹਿੰਦੇ ਪਰਮਿੰਦਰ ਢੀਂਡਸਾ ਵੱਲੋਂ ਵਿਧਾਨ ਸਭਾ ਚੋਂ ਅਕਾਲੀ ਦਲ ਦੇ ਵਿਧਾਇਕ ਦਲ ਦੇ ਨੇਤਾ ਤੇ ਕਰ ਦਿੱਤਾ, ਉਹਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਦੇਖੋ ਜਾਣਾ ਹੀ ਜਾਣਾ ਸੀਗਾ, ਉਹ ਤੇ ਅੰਦੇਸ਼ਾ ਸੀਗਾ, ਪਹਿਲਾਂ ਹੀ ਕਿਆਫਾ ਸੀਗਾ, ਕਿਉਂਕਿ ਆਪਾਂ ਜਦੋਂ ਦੇਖਿਆ ਸੀਗਾ ਕਿ ਪਟਿਆਲੇ ਰੈਲੀ ਦੇ ਵਿੱਚ ਇਹਨਾਂ ਨੂੰ ਅਬਜ਼ਰਵਰ ਲਾਇਆ ਗਿਆ ਸੀਗਾ ਛੋਟਾ ਢੀਂਡਸਾ ਸਾਹਿਬ ਨੂੰ, ਤਾਂ ਇਹ ਗਏ ਨਹੀਂ ਸਨ। ਤੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਪਤਾ ਹੀ ਹੈ, ਬੜਾ ਉਹ ਨਾ ਅਜੀਬੋ ਗਰੀਬ ਜਿਹਾ ਤਰਕ ਦਿੰਦੇ ਹੁੰਦੇ ਆ, ਤੇ ਕਈ ਵਾਰ ਤਰਕ ਜਿਹੜਾ ਉਹਨਾਂ ਦਾ ਨਾ ਤੜਾਕ ਕਰਕੇ ਵੱਜਦਾ। ਕਹਿੰਦੇ ਸੀ ਕਿ ਉਹ ਬੰਬੇ ਮੈਨੂੰ ਪੁੱਛ ਕੇ ਗਿਆ, ਤੇ ਲੋਕੀ ਕਹਿੰਦੇ ਉੱਥੇ ਕੋਈ ਫਿਲਮ ਦੀ ਸ਼ੂਟਿੰਗ ਕਰਨ ਗਿਆ ਬੰਬੇ, ਦੱਸੋ ਸਾਨੂੰ ਪੁੱਛ ਕੇ ਗਿਆ। ਤੇ ਉਹ ਇੱਕ ਐਸਾ ਸੁਨੇਹਾ ਸੀਗਾ ਅਕਾਲੀ ਦਲ ਨੂੰ ਜਿਹੜਾ ਕਿ ਸਪਸ਼ਟ ਕਰ ਗਿਆ ਸੀਗਾ ਕਿ ਭਵਿੱਖ ਕੀ ਆ ਪਰਮਿੰਦਰ ਸਿੰਘ ਢੀਂਡਸਾ ਦਾ। ਔਰ ਤੁਸੀਂ ਦੇਖਿਆ ਨਾ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਵੀ ਕਿਹਾ ਸੀਗਾ ਕਿ ਮੇਰਾ ਬੇਟਾ ਮੇਰੇ ਨਾਲ ਹੀ ਆਏਗਾ, ਮੇਰੇ ਪਿੱਛੇ ਆਏਗਾ। ਤਾਂ ਉਹਨੇ ਕਿਹਾ ਕਿ ਮੇਰੇ ਪਿਤਾ ਨੇ ਜੋ ਰਸਤਾ ਚੁਣਿਆ ਹੈ, ਦੇਖੋ ਉਹਨੇ ਇਹੀ ਕਿਹਾ ਹੋਏਗਾ ਕਿ ਮੈਂ ਤਾਂ ਉਸ ਰਸਤੇ ਤੇ ਜਾਣਾ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਨੇ ਥੋੜਾ ਸਮਾਂ ਲਿਆ, ਸੋਚਿਆ, ਵਿਚਾਰਿਆ, ਅਖੀਰ ਇਹੀ ਫੈਸਲਾ ਕੀਤਾ। ਤਾਂ ਉਹਨਾਂ ਨੇ ਇਸ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਤੁਰੰਤ ਇਹਨਾਂ ਨੇ ਪ੍ਰਵਾਨ ਕਰ ਲਿਆ, ਮਨਜ਼ੂਰ ਕਰ ਲਿਆ, ਟਵੀਟ ਵੀ ਕਰ ਦਿੱਤਾ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ। ਫਿਰ ਇਸ ਤੋਂ ਬਾਅਦ ਤੁਰੰਤ ਸ਼ਰਨਜੀਤ ਸਿੰਘ ਢਿੱਲੋਂ ਹੋਰਾਂ ਨੂੰ ਵਿਧਾਨ ਸਭਾ ਚ ਅਕਾਲੀ ਦਲ ਦੇ ਵਿਧਾਇਕ ਦਲ ਦਾ ਨੇਤਾ ਚੁਣ ਲਿਆ ਗਿਆ। ਤਾਂ ਤੁਸੀਂ ਇਹ ਦੇਖੋ ਨਾ ਕਿ ਕਿੰਨੀ ਕਾਹਲੀ ਕਾਹਲੀ ਇਹ ਸਾਰੀਆਂ ਚੀਜ਼ਾਂ ਵਾਪਰੀਆਂ। ਜਿੱਦਾਂ ਪਹਿਲਾਂ ਹੀ ਸਕ੍ਰਿਪਟ ਤਿਆਰ ਹੋਵੇ ਕਿ ਅਸਤੀਫਾ ਹੋਊਗਾ, ਅਸਤੀਫਾ ਮਨਜ਼ੂਰ ਹੋਊਗਾ, ਜਦੇ ਨਾਲ ਦੀ ਨਾਲ ਫਿਰ ਸ਼ਰਨਜੀਤ ਸਿੰਘ ਢਿੱਲੋਂ ਹੋਰਾਂ ਨੂੰ ਅਸੀਂ ਵਿਧਾਇਕ ਦਲ ਦਾ ਨੇਤਾ ਬਣਾ ਦੇਣਾ। ਤਾਂ ਇਹ ਚੀਜ਼ ਜਿਹੜੀ ਆ ਉਹ ਸ਼ਾਇਦ ਤੈਅ ਹੋ ਗਈ ਸੀ। ਮੈਂ ਤਾਂ ਹੀ ਕਹਿ ਰਿਹਾ ਕਿ ਇਹਨਾਂ ਨੂੰ ਵੀ ਪਤਾ ਲੱਗ ਗਿਆ ਸੀ, ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਵੀ ਆਪਣਾ ਰਸਤਾ ਬਣਾ ਲਿਆ ਸੀਗਾ, ਹੁਣ ਉਹ ਰਸਤੇ ਤੇ ਚੱਲਦੇ ਕਦੋਂ ਇਹ ਵੇਖਣਾ ਦਿਲਚਸਪ ਹੋਏਗਾ। ਪਰਮਿੰਦਰ ਸਿੰਘ ਢੀਂਡਸਾ ਦੀ ਇਸ ਕਾਰਵਾਈ ਤੋਂ ਬਾਅਦ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਨੇ ਸਵਾਗਤ ਕੀਤਾ ਇਸ ਫੈਸਲੇ ਦਾ, ਨਾਲ ਹੀ ਉਹਨਾਂ ਨੇ ਕਿਹਾ ਕਿ ਦੇਖੋ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਤਾਨਾ ਸ਼ਾਹੀ ਫੈਸਲਾ ਕਰਦੇ ਆ। ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਸਾਫ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਮਨਜ਼ੂਰ ਕੀਤਾ ਗਿਆ, ਇਸ ਤੋਂ ਤਾਨਾਸ਼ਾਹੀ ਸਾਫ ਨਜ਼ਰ ਆ ਰਹੀ ਹੈ। ਮਤਲਬ ਕਿ ਸਪਸ਼ਟ ਕਹਿੰਦੇ ਆ ਕਿ ਤੁਸੀਂ ਦੇਖ ਲਓ ਕਿ ਅਸਤੀਫੇ ਬਾਰੇ ਉਹਨਾਂ ਨੇ ਕੁਛ ਪੁੱਛਿਆ ਨੀ, ਕੁਛ ਦੱਸਿਆ ਨੀ, ਜਦੀ ਨਾਲ ਦੀ ਨਾਲ ਅਸਤੀਫਾ ਪ੍ਰਵਾਨ ਕਰ ਲਿਆ, ਇਹ ਤਾਨਾਸ਼ਾਹੀ ਆ। ਖੈਰ ਇਹੋ ਜਿਹੀ ਤਾਨਾਸ਼ਾਹੀ ਅੱਗੇ ਵੀ ਉਹਨਾਂ ਨੇ ਵੇਖੀ ਆ, ਪਰ ਹੁਣ ਹੀ ਇਹ ਜਾਗੇ ਆ। ਇੱਕ ਬਹੁਤ ਵੱਡਾ ਸਵਾਲ ਹੈ ਸੱਚ ਤੇ ਇਹ ਆ ਕਿ ਜੇ 2015 ਚ ਬੇਅਦਬੀਆਂ ਦੇ ਮਾਮਲੇ ਚ ਜਾਂ ਬਾਈਬਲ ਦੇ ਵਿੱਚ ਜੋ ਕਹਿਰ ਹੋਇਆ, ਕੋਟਕਪੂਰਾ ਚ ਜੋ ਕੁਛ ਵਾਪਰਿਆ, ਉਹਨਾਂ ਸਮਿਆਂ ਦੇ ਵਿੱਚ ਜੇ ਕਿਤੇ ਇਹੋ ਜਿਹੇ ਸਟੈਂਡ ਲਾਏ ਹੁੰਦੇ ਸ਼ਾਇਦ ਉਹਨਾਂ ਦਾ ਮੁੱਲ ਕੁਛ ਹੋਰ ਪੈਂਦਾ। ਪਰ ਫਿਰ ਵੀ ਬਾਵਜੂਦ ਇਸ ਤੇ ਮੈਂ ਸਮਝਦਾ ਕਿ ਇਹ ਤੇ ਹੈ ਨੀ ਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਇਹ ਉਹ ਤਾਂ ਕਰ ਸਕਦੇ ਕਿ ਕੋਈ ਅਕਾਲੀ ਦਲ ਕੋਈ ਹੋਰ ਖੜਾ ਕਰ ਲੈਣ, ਜਿੱਦਾਂ ਟਕਸਾਲੀ ਹੈ ਹੀ ਆ ਉਹਨਾਂ ਦੇ ਕੋਲ, ਕੋਈ ਹੋਰ ਫਰੰਟ ਖਟਾ ਕਰ ਲੈਣ, ਉਹ ਤੇ ਚਲੋ ਹੈ ਹੀ ਆ। ਪਰ ਜੇ ਕੋਈ ਸੋਚੇ ਕਿ ਨਾਲ ਦੀ ਨਾਲ ਇਹ ਬਹੁਤ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਕਰ ਦੇਣਗੇ ਕਿਸੇ ਵੱਡੀ ਪਾਰਟੀ ਦਾ, ਉਹ ਹਾਲੇ ਦੂਰ ਦੀ ਕੌਡੀ ਆ। ਪਰ ਹਾਂ, ਜਿੱਥੇ ਇਹਨਾਂ ਦਾ ਇਲਾਕਾ ਸੰਗਰੂਰ ਹੈ ਉੱਥੇ ਜ਼ਰੂਰ ਫਰਕ ਪਵੇਗਾ। ਔਰ ਇਹੀ ਚੀਜ਼ ਸੁਖਬੀਰ ਸਿੰਘ ਬਾਦਲ ਦੇ ਉਲਟ ਜਾਂਦੀ ਆ ਕਿ ਹਰੇਕ ਇਲਾਕੇ ਚੋਂ ਤਗੜੇ ਬੰਦੇ ਟੁੱਟ ਰਹੇ ਆ ਜਿਹੜੇ ਕਿ ਐਨ ਮੌਕੇ ਤੇ ਲੱਕ ਵੀ ਤੋੜ ਸਕਦੇ ਆ। ਜੀ ਜੀ ਜੀ। ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਸੁਖਬੀਰ ਹੁਣਾਂ ਨੇ ਹੁਣ ਜਿਹੜੀ ਭਾਈ ਰਾਜੂ ਆਣਾ ਉਹਨਾਂ ਦੀ ਭੈਣ ਕਮਲਦੀਪ ਕੌਰ ਦੇ ਨਾਲ ਬੰਦ ਕਮਰਾ ਮੁਲਾਕਾਤ ਕੀਤੀ ਆ। ਦੇਖੋ ਕਰਨੀਆਂ ਪੈਣੀਆਂ ਸੀ ਮੁਲਾਕਾਤ ਇਹਨਾਂ ਨੂੰ, ਕਿਉਂਕਿ ਭੁੱਖ ਹੜਤਾਲ ਦਾ ਐਲਾਨ ਕੀਤਾ ਸੀਗਾ ਰਾਜੂ ਆਣਾ ਨੇ,
ਔਰ ਰਾਜੋਵਾਲਾ ਦੀ ਜਿਹੜੀ ਹੜਤਾਲ ਦੀ ਤਰੀਕ ਹੈ ਉਹ ਵੀ ਨੇੜੇ ਆਉਂਦੀ ਪਈ। ਇੱਕ ਤਾਂ ਉਹਨੇ ਵਾਹਵਾ ਖੁੱਲ੍ਹਾ ਸਮਾਂ ਦੇ ਦਿੱਤਾ 11 ਜਨਵਰੀ ਤਰੀਕ ਦਾ ਕਿ ਭਾਈ ਤੁਸੀਂ ਸੋਚ ਲਓ, ਵਿਚਾਰ ਲਓ, ਆਪਦਾ ਅੰਕਲਨ ਕਰ ਲਓ, ਮੁਲਾਂਕਣ ਕਰ ਲਓ ਸਾਰੀਆਂ ਚੀਜ਼ਾਂ ਦਾ ਜੋ ਤੁਸੀਂ ਕੀਤੀਆਂ ਜਾਂ ਜਿਹੜੀਆਂ ਕਰਨੀਆਂ, ਫਿਰ ਆਪਾਂ ਗੱਲ ਕਰਾਂਗੇ। ਤਾਂ ਫਿਰ ਜਦੇ ਹੀ ਤੁਹਾਨੂੰ ਪਤਾ ਹੀ ਆ ਕਿ ਗੋਬਿੰਦ ਸਿੰਘ ਲੌਂਗੋਵਾਲ ਉਹ ਵੀ ਮੁਲਾਕਾਤ ਕਰਕੇ ਆਏ ਸੀ, ਉਸ ਤੋਂ ਬਾਅਦ ਕਾਫੀ ਹਿਲਜੁਲ ਹੋਈ ਸੀਗੇ, ਇਹ ਭਰੋਸਾ ਵੀ ਦੇ ਕੇ ਆਏ ਸਨ ਕਿ ਅਸੀਂ ਵੀ ਜਾਵਾਂਗੇ ਗ੍ਰਹਿ ਮੰਤਰਾਲੇ ਦੇ ਕੋਲ, ਔਰ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਵਿੱਚ ਅਸੀਂ ਕਾਨੂੰਨੀ ਜੱਦੋਜਹਿਦ ਵੀ ਕਰਾਂਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਜ ਜਿਹੜੀ ਪ੍ਰੋਗਰੈਸ ਹੋਈ ਆ ਉਹ ਇਹੋ ਹੀ ਆ ਕਿ ਲੁਧਿਆਣਾ ਵਿਖੇ ਅੱਜ ਪ੍ਰਧਾਨ ਜੀ ਨੇ ਭਾਈ ਬਲਵੰਤ ਸਿੰਘ ਰਾਜੋਵਾਲਾ ਦੇ ਭੈਣ ਹੈ ਜਿਹੜੇ ਕਮਲਦੀਪ ਕੌਰ, ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕੀਤੀ ਹੈ। ਤੇ ਇਹਦੇ ਵਿੱਚ ਕੀ ਬੋਲਿਆ ਗਿਆ, ਕੀ ਡਿਸਕਸ ਹੋਇਆ, ਕੀ ਕਿਹਾ ਗਿਆ, ਕੀ ਸੁਣਿਆ ਗਿਆ, ਉੱਤੇ ਨਹੀਂ ਪਤਾ ਲੱਗ ਸਕਿਆ ਕਿਉਂਕਿ ਆਫ ਦੀ ਰਿਕਾਰਡ ਨਹੀਂ ਚੀਜ਼ਾਂ। ਬਟ ਇੱਕ ਚੀਜ਼ ਜਿਹੜੀ ਸਾਫ਼ ਹੋਈ ਆ, ਸਪਸ਼ਟ ਹੋਈ ਆ, ਉਹ ਇਹ ਆ ਕਿ ਇਹਨਾਂ ਨੇ ਐਲਾਨ ਕਰ ਦਿੱਤਾ, ਓਫਿਸ਼ਲੀ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਪ੍ਰਧਾਨ ਮੰਤਰੀ ਨੂੰ ਇਸ ਬਾਬਤ ਮਿਲਾਂਗੇ। ਹੁਣ ਦੇਖੋ ਗ੍ਰਹਿ ਮੰਤਰੀ ਨੇ ਇਹ ਸਭ ਕੁਛ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਇੰਨਾ ਮਜ਼ਬੂਤ ਹੋ ਗਿਆ, ਦੇਖੋ ਇੰਨਾ ਮਜ਼ਬੂਤ ਸੀ ਕਿਸੇ ਸਮੇਂ, ਮਜ਼ਬੂਤ ਤੋਂ ਮਜ਼ਬੂਤ ਦਾ ਸਫ਼ਰ ਕਿੰਨੀ ਜਲਦੀ ਤੈਅ ਕਰ ਲਿਆ ਕਿ ਜਿਹੜਾ ਅਕਾਲੀ ਦਲ ਅੰਗਰੇਜ਼ੀ ਸਾਮਰਾਜ ਨੂੰ ਵੀ ਝੁਕਾ ਗਿਆ ਸੀ ਕਿਸੇ ਸਮੇਂ, ਚਾਹੇ ਉਹ ਜੈਤੋਂ ਦਾ ਮੋਰਚਾ ਹੋਵੇ, ਚਾਬੀਆਂ ਦਾ ਮੋਰਚਾ ਹੋਵੇ, ਮਹਾਤਮਾ ਗਾਂਧੀ ਨੂੰ ਵੀ ਆਖਣਾ ਪਿਆ ਸੀਗਾ ਕਿ ਕਮਾਲ ਕਮਾਲ ਕਮਾਲ। ਅੱਜ ਸੂਰਤ ਹਾਲ ਇਹ ਆ ਕਿ ਸਿੱਧਾ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਵੀ ਨਹੀਂ ਕਹਿ ਰਿਹਾ ਕਿ ਅਮਿਤ ਸ਼ਾਹ ਜੀ ਸਾਨੂੰ ਇਹ ਸਪਸ਼ਟ ਤੇ ਕਰੋ ਜੋ ਤੁਸੀਂ ਪੱਤਰ ਭੇਜਿਆ ਸੀ ਉਹ ਗਲਤ ਸੀ, ਜਾਂ ਤੁਸੀਂ ਸੰਸਦ ਦੇ ਵਿੱਚ ਖੜ ਕੇ ਜਿਹੜਾ ਯੂ ਟਰਨ ਮਾਰਿਆ ਸੀਗਾ, ਜਿਵੇਂ ਗੁਰਦਾਸ ਮਾਨ ਦਾ ਪੈਰ ਤੇ ਮੁਕਰ ਗਿਆ ਦੋ ਘੁੱਟ ਪੀ ਕੇ ਦਾਰੂ, ਹੁਣ ਦਾਰੂ ਵਾਲਾ ਤਾਂ ਮਸਲਾ ਹੈ ਨੀ ਕੈਂਪਾਂ ਕੋਲ ਤੇ ਭਾਵੇਂ ਉੱਥੇ ਚੱਲਦਾ ਹੋਵੇ ਸੰਸਦ ਦੀ ਕੰਟੀਨ ਦੇ ਵਿੱਚ, ਬਟ ਉਹ ਜਿਹੜਾ ਯੂ ਟਰਨ ਸੀ ਕੀ ਭਾਈ ਉਹ ਗਲਤ ਸੀ ਜਾਂ ਉਹ ਜਿਹੜਾ ਪੱਤਰ ਭੇਜਿਆ ਸੀ ਉਹ ਗਲਤ ਸੀ? ਤਾਂ ਇੰਨੀ ਵੀ ਜ਼ਰੂਰਤ ਜਿਹੜੀ ਆ ਉਹ ਨਹੀਂ ਪੈ ਰਹੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਤਾਂ ਪ੍ਰਧਾਨ ਮੰਤਰੀ ਕੋਲ ਜਾਣ ਦਾ ਕੁੱਕ ਮੇਰੇ ਖਿਆਲ ਦੇ ਨਾਲ ਹਾਲ ਦੀ ਘੜੀ 'ਚ ਕੁਛ ਨਹੀਂ ਬਣਦਾ, ਪਹਿਲਾਂ ਸਿੱਧਾ ਉੱਥੇ ਜਾਣ ਗ੍ਰਹਿ ਮੰਤਰਾਲੇ 'ਚ, ਉਹਨਾਂ ਨੂੰ ਕਹਿਣ ਕਿ ਭਾਈ ਯਾਰ ਤੁਸੀਂ ਸਾਡੇ ਨਾਲ ਕੀਤਾ ਕੀ ਹੈ ਯਾਰ, ਸਾਨੂੰ ਦੱਸੋ ਤੇ ਸਹੀ। ਸੋ ਇਹ ਮੇਰੇ ਖਿਆਲ ਦੇ ਨਾਲ ਫਸੇ ਪਏ ਆ ਹੁਣ ਇਸ ਸੂਰਤ ਦੇ ਵਿੱਚ, ਜਦੋਂ ਝਟਕੇ ਤੇ ਝਟਕੇ ਉਧਰੋਂ ਲੱਗ ਰਹੇ ਆ, ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋ ਰਹੀ ਰਾਜੋਵਾਲਾ ਦੇ ਮਾਮਲੇ ਦੇ ਵਿੱਚ ਫਜ਼ੀਅਤ ਕਰਵਾਉਣਗੇ। ਕਿਉਂ? ਕਿਉਂਕਿ ਇਹਨਾਂ ਨੇ ਇਸ ਮੁੱਦੇ ਨੂੰ ਹੁਣ ਤੱਕ ਕੈਸ਼ ਕੀਤਾ, ਰਾਜੋਵਾਲਾ ਵਾਲਾ ਜਿਹੜਾ ਜਜ਼ਬਾਤੀ ਮੁੱਦਾ ਹੁਣ ਤੱਕ ਉਹਨੂੰ ਭੁਨਾਇਆ, ਤੇ ਜੇ ਲੌਸ ਹੋਊਗਾ, ਲੌਸ ਤੇ ਹੁਣ ਰਹਿੰਦੇ ਹੁੰਦੇ ਨੇ ਜਿਵੇਂ ਜਿੰਨਾ ਖਾਂਦੀਆਂ ਗਾਜਰਾਂ ਤੇ ਢਿੱਡ ਭਾਈ ਉਹਨਾਂ ਦੇ ਪੀੜ, ਤਾਂ ਰੌਲਾ ਇਹੋ ਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਧਰੋਂ ਵੀ ਡੈਮੇਜ ਤੋਂ ਡਰਦਾ ਕਿ ਕਿਤੇ ਉਧਰੋਂ ਅਸੀਂ ਆਪਣਾ ਪੱਪੜ ਸੀਏ ਤਾਂ ਇਧਰੋਂ ਘੜਾੜ ਖੁੱਲ ਜਾਣ, ਇਸ ਕਰਕੇ ਇੱਧਰ ਜਿਹੜੇ ਆ ਉਹ ਮਜ਼ਬੂਤੀ ਨਾਲ ਕਦਮ ਚੁੱਕੇ ਜਾ ਰਹੇ ਆ ਕਿ ਇਸ ਮਸਲੇ ਨੂੰ ਵੀ ਠੱਲ ਲਈਏ। ਜੀ ਜੀ ਜੀ, ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਜਿਹੜਾ ਰਾਮ ਰਹੀਮ ਹੈਗਾ ਉਸ ਦੇ ਲਈ ਹੁਣ ਨਵਾਂ ਪੁਆੜਾ। ਹਾਂ ਜੀ, ਇਹਦੇ ਖਿਲਾਫ ਜਿਹੜਾ ਇਹਦਾ ਸਾਬਕਾ ਡਰਾਈਵਰ ਆ ਖੱਟਾ ਸਿੰਘ, ਉਹਨੇ ਜਾ ਫਿਰ ਪਟੀਸ਼ਨ ਪਾਈ ਆ, ਉਹ ਵੀ ਇਹਨੂੰ ਵਾਹਣੇ ਪਾਈ ਬੈਠਾ, ਉਹਨੇ ਵੀ ਬਹੁਤ ਸਿਆਪੇ ਪਾਏ ਆ, ਤੇ ਉਹ ਇਹਨਾਂ ਦਾ ਬੁਲਾਰਾ ਹੈਗਾ ਇੱਕ, ਉਹ ਵੈਸੇ ਮੇਰੇ ਖਿਆਲ ਦੇ ਨਾਲ ਜਰਨਲਿਜ਼ਮ ਨਾਲ ਵੀ ਜੁੜਿਆ ਹੋਇਆ ਤੇ ਹੁਣ ਆਮ ਆਦਮੀ ਪਾਰਟੀ ਨਾਲ ਵੀ ਜੁੜ ਗਿਆ, ਤੇ ਮਿਸ਼ਰਾ ਜੀ ਉਹਨਾਂ ਦਾ ਨਾਮ। ਉਹ ਕਹਿੰਦਾ ਹੁੰਦਾ ਖੱਟਾ ਸਿੰਘ ਕਵੀ ਤੋਂ ਮਿੱਠੀ ਬਾਤ ਕੀਆ ਕਰੋ, ਇਹ ਕਹਿੰਦੇ ਹੋਣਾ ਕਿ ਖੱਟਾ ਸਿੰਘ ਕਦੇ ਤੇ ਮਿੱਠੀ ਗੱਲ ਕਰ। ਤਾਂ ਉਹ ਚਲੇ ਗਿਆ ਖੱਟਾ ਸਿੰਘ ਹਾਈ ਕੋਰਟ ਦੇ ਵਿੱਚ। ਤਾਂ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਨੇ ਮੰਗ ਕੀਤੀ ਆ ਉਹ ਇਹੋ ਆ ਕਿ ਜੋ ਪੰਚਕੂਲਾ 'ਚ ਹਿੰਸਾ ਹੋਈ ਸੀ, ਜੋ ਸਾੜ ਫੂਕ ਹੋਈ, ਜੋ ਉੱਥੇ ਵੱਢ ਕਾਟ ਹੋਈ, ਜੋ ਵੀ ਕੁਛ ਚੱਲਿਆ, ਕਿ ਉਹਦੇ ਵਿੱਚ ਤੁਸੀਂ ਇਹਨੂੰ ਗੁਰਮੀਤ ਰਾਮ ਨੂੰ ਮੁਲਜ਼ਮ ਕਿਉਂ ਨਹੀਂ ਬਣਾਇਆ? ਜਦ ਦੂਸਰੇ ਦੋਸ਼ੀ ਆ ਤਾਂ ਇਹਨੂੰ ਵੀ ਮੁਲਜ਼ਮ ਜਿਹੜਾ ਬਣਾਇਆ ਜਾਣਾ ਚਾਹੀਦਾ। ਵੈਸੇ ਦਿਲਚਸਪ ਗੱਲ ਹੈ, ਮੈਂ ਵੀ ਕਈ ਵਾਰ ਸੋਚਦਾ ਹੁੰਦਾ ਕਿ ਮੰਨ ਲਓ ਇੱਕ ਬੰਦਾ ਪੇਸ਼ੀ ਭੁਗਤਣ ਆਇਆ ਜੇਲ੍ਹ ਦੇ ਵਿੱਚੋਂ, ਤਰੀਕ ਭੁਗਤਣ ਆਇਆ ਜੇਲ੍ਹ ਦੇ ਵਿੱਚੋਂ, ਉਹਨੂੰ ਭਜਾਉਣ ਦਾ ਪੁਲਿਸ ਕਹਿੰਦੀ ਹੈ ਕਿ ਸਾਰਾ ਪ੍ਰੋਗਰਾਮ ਬਣਾਇਆ ਹੋਇਆ। ਹੁਣ ਦੇਖੋ ਇੱਕ ਬੰਦੇ ਨੂੰ ਭਜਾਉਣ ਦਾ ਪ੍ਰੋਗਰਾਮ ਹੈ ਤਾਂ ਉਸ ਪ੍ਰੋਗਰਾਮ ਨੂੰ ਪੁਲਿਸ ਚਲੋ ਕਹਿੰਦੀ ਆ ਕਿ ਅਸੀਂ ਰੋਕ ਲਿਆ, ਬੰਦੇ ਜਿਹੜੇ ਫੜ ਲਏ ਆਹ ਬੰਦੇ ਨੂੰ ਭਜਾਉਣ ਆਏ ਸੀਗੇ। ਹੁਣ ਇਹ ਤੇ ਕਹਿ ਨਹੀਂ ਸਕਦੇ ਕਿ ਜਿਹੜਾ ਬੰਦਾ ਭੱਜਣਾ ਸੀ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਕੀ ਹੋਣਾ, ਪਰ ਇਹ ਕਿਵੇਂ ਹੋ ਸਕਦਾ ਕਿ ਦੂਜੇ ਬੰਦੇ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤੇ ਜਾਣ ਕੇ ਭਜਾਉਣ ਆਏ ਸੀਗੇ? ਜਿਹੜਾ ਭੱਜਣ ਆਇਆ, ਮਤਲਬ ਕਿ ਜਿਹਨੇ ਭੱਜਣਾ ਸੀਗਾ, ਉਹਦੇ ਤੋਂ ਪੁੱਛ ਕੇ ਕੀ ਨਾ ਹੋਵੇ ਕਿ ਭਾਈ ਕੀ ਗੱਲ ਹੈ, ਤੈਨੂੰ ਪਤਾ ਸੀ ਜਾਂ ਨਹੀਂ ਪਤਾ? ਉਹਦੇ ਤੋਂ ਇਸ ਮਾਮਲੇ 'ਚ ਪੁੱਛ ਕੇ ਕੀ ਨਾ ਹੋਵੇ? ਕਿੱਡੀ ਹਾਸੋਹੀਣੀ ਗੱਲ ਆ, ਕਿੱਡੀ ਹਾਸੋਹੀਣੀ ਗੱਲ ਆ। ਔਰ ਜਿਹੜੀ ਸਰਕਾਰ ਹੈ ਹਰਿਆਣਾ ਸਰਕਾਰ, ਖੱਟਰ ਸਾਹਿਬ ਤੇ
ਮੰਨਦੇ ਨਹੀਂ ਸੀ, ਉਹ ਕਹਿੰਦੇ ਸੀ ਪ੍ਰੇਮੀਆਂ ਨੇ ਹਿੰਸਾ ਕੀਤੀ ਹੋਈ ਨਹੀਂ, ਪ੍ਰੇਮੀ ਤਾਂ ਹੈ ਹੀ ਨਹੀਂ ਸੀਗੇ, ਉੱਥੇ ਕੁਛ ਸ਼ਰਾਰਤੀ ਅਨਸਰ ਆ ਗਏ ਆ, ਪੁਲਿਸ ਤੇਰੀ ਪਹਿਰਾ ਤੇਰਾ, ਸ਼ਰਾਰਤੀ ਅਨਸਰ ਭਾਈ ਸਾਹਿਬ ਕਿੱਥੋਂ ਆ ਗਏ, ਸਭ ਤੋਂ ਵੱਡਾ ਸਵਾਲ ਹੈ। ਤਾਂ ਇਹ ਇੱਕ ਸਵਾਲ ਜ਼ਰੂਰ ਬਣਦਾ। ਹੁਣ ਕੋਰਟ ਨੇ ਇਸ ਬਾਬਤ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਨੋਟਿਸ ਘੱਲਿਆ, ਜਵਾਬ ਦੇਣਗੇ, ਮੁਸ਼ਕਲਾਂ ਵੱਧ ਰਹੀਆਂ। ਤਾਜ਼ਾ ਅਪਡੇਟ ਤੇ ਇਹ ਵੀ ਹੈ ਇਸ ਮਾਮਲੇ ਦੇ ਵਿੱਚ ਕਿ ਪੰਜਾਬ ਸਰਕਾਰ ਵੀ ਜਿਹੜੀ ਆ ਉਹ ਹੁਣ ਕੁਛ ਨਾ ਕੁਛ ਕਰਨ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਜਦੋਂ ਹਰੇਕ ਮਾਹੌਲ ਤੇ ਸਰਕਾਰਾਂ ਘਿਰ ਜਾਂਦੀਆਂ ਫਿਰ ਝੋਲੇ ਚ ਹੱਥ ਮਾਰਦੀਆਂ ਕਿ ਕੋਈ ਜਜ਼ਬਾਤੀ ਪੱਤਾ ਹੈ ਜਾਂ ਨਹੀਂ, ਤਾਂ ਉਹਨਾਂ ਦੇ ਕੋਲ ਹਾਲੇ ਜਜ਼ਬਾਤੀ ਪੱਤਾ ਹੈ। ਐਸ ਆਈ ਟੀ ਨੇ ਇੱਕ ਚਲਾਨ ਹੋਰ ਪੇਸ਼ ਕਰਨਾ, ਕਹਿੰਦੇ ਆ ਕਿ ਉਹ ਤੋਂ ਪਹਿਲਾਂ ਸੁਨਰੀਆ ਜੇਲ੍ਹ ਦੇ ਵਿੱਚ ਐਸ ਆਈ ਟੀ ਘੁੰਮਣ ਫਿਰਨ ਜ਼ਰੂਰ ਜਾਊਗੀ, ਤਾਂ ਉਸ ਘੁੰਮੀ ਘੁੰਮੀ ਦੇ ਵਿੱਚ ਸ਼ਾਇਦ ਕੋਈ ਪਮੀਰੀ ਜਿਹੜੀ ਆ ਉਹ ਇੱਧਰ ਵੀ ਘੁੰਮ ਜਾਊਗੀ, ਜਾਂਚ ਪੜਤਾਲ ਹੋਊਗੀ। ਜੀ ਜੀ, ਅਗਲੀ ਜਿਹੜੀ ਮਿੰਟ 'ਚ ਗੱਲ ਕਰਦੇ, ਕਹਿੰਦੇ ਗਰੀਬ ਮਕਾਨਾਂ ਨੂੰ ਤਰਸੇ, ਠੰਡ 'ਚ ਜਿਹੜੇ ਹਾਲਾਤ ਆ ਉਹ ਹੋਰ ਵੀ ਬੱਤਰ ਹੋਏ ਆ। ਦੇਖੋ ਇਹ ਨਾ ਪਹਿਲਾਂ ਇੰਦਰਾ ਆਵਾਸ ਯੋਜਨਾ ਚੱਲਦੀ ਸੀ, ਕਈਆਂ ਨੂੰ ਪਤਾ ਹੋਣਾ ਇਸ ਨਾਮ ਦਾ, ਇਹ ਜਿਹੜਾ ਚੱਲਦਾ ਸੀ ਯੋਜਨਾ, ਤਾਂ ਸਕੀਮ ਜੋ ਚੱਲਦੀ ਸੀਗੀ ਉਹਨੂੰ ਬਦਲ ਦਿੱਤਾ ਗਿਆ ਸੀਗਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਆ, ਤਾਂ ਇੰਦਰਾ ਆਵਾਸ ਯੋਜਨਾ ਨੂੰ ਬਦਲ ਦਿੱਤਾ ਗਿਆ ਸੀ, ਮਤਲਬ ਕਿ ਥੋੜਾ ਮੋਡੀਫਾਈਡ ਕਰ ਦਿੱਤਾ ਗਿਆ, ਪ੍ਰਧਾਨ ਮੰਤਰੀ ਆਵਾਸ ਯੋਜਨਾ ਬਣਾ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਜਿਹੜੇ ਲਾਭਪਾਤਰੀ ਸੀਗੇ ਉਹਨਾਂ ਨੂੰ ਕਿਸ਼ਤਾਂ ਚ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਸੀ। ਉਦਾਹਰਣ ਦੇ ਤੌਰ ਤੇ ਮਤਲਬ ਕਿ ਇੱਕ ਕਿਸ਼ਤ ਆਈ ਆ, ਤੁਸੀਂ ਆਪਣੀਆਂ ਦੀਵਾਰਾਂ ਖੜੀਆਂ ਕਰ ਲਓ, ਉਸ ਤੋਂ ਬਾਅਦ ਦੂਸਰੀ ਕਿਸ਼ਤ ਆਊਗੀ, ਤੁਸੀਂ ਉਹਦੇ ਨਾਲ ਛੱਤ ਪਾ ਸਕਦੇ ਹੋ। ਤਾਂ ਇਸ ਤਰ੍ਹਾਂ ਹੀ ਜਿਹੜੇ ਪਖਾਨੇ ਬਣੇ ਸੀ ਉਹ ਵੀ ਇੱਦਾਂ ਹੀ ਬਣੇ ਸੀ, ਪੰਜਾਬ ਦੇ ਵਿੱਚ ਪਖਾਨੇ ਜਿਹੜੇ ਬਣਾਏ ਸੀਗੇ, ਹਾਲਾਂਕਿ ਕਈ ਵੱਡੀਆਂ ਵੱਡੀਆਂ ਕੋਠੀਆਂ ਵਾਲੇ ਵੀ ਬਣਾ ਗਏ ਪਖਾਨੇ, ਤੇ ਗਰੀਬ ਰਹਿ ਗਏ। ਤਾਂ ਖੈਰ ਉਹ ਜਿਹੜੇ ਲਾਭਪਾਤਰੀ ਉਹਨਾਂ ਦੇ ਵਿੱਚੋਂ ਤਕਰੀਬਨ 1,500 ਇਸ ਤਰ੍ਹਾਂ ਦੇ ਆ ਜਿਹਨਾਂ ਨੇ ਪਹਿਲੀ ਕਿਸ਼ਤ ਦੇ ਨਾਲ ਦੱਸਦੇ ਆ ਕਿ ਦੀਵਾਰਾਂ ਤੇ ਖੜੀਆਂ ਕਰ ਲਈਆਂ, ਮਤਲਬ ਕਿ ਕੰਧਾਂ ਤੇ ਕਰ ਲਈਆਂ, ਕਾਲੇ ਜੇ ਬਣਾ ਲਏ, ਪਰ ਦੂਸਰੀ ਕਿਸ਼ਤ ਆਈ ਨਹੀਂ, ਜਿਹਦਾ ਕਾਰਨ ਇਹ ਜਿਹਦੇ ਫਲਸਰੂਪ ਸਿੱਟਾ ਨਿਕਲਿਆ ਕਿ ਉਹਨਾਂ ਦੀ ਜਿਹੜੀ ਛੱਤ ਸੀਗੀ ਜਿਹੜੀ ਮਾੜੀ ਮੋਟੀ ਪਹਿਲਾਂ ਵੀ ਉਹ ਵੀ ਗਈ। ਤਾਂ ਕੁਛ ਪਰਿਵਾਰ ਇਸ ਤਰ੍ਹਾਂ ਦੇ ਆ ਜਿਹੜੇ ਖੁੱਲੇ ਦੇ ਵਿੱਚ ਰਹਿ ਰਹੇ ਆ, ਤਾਂ ਫਿਰੋਜ਼ਪੁਰ ਤੋਂ ਇੱਕ ਫੋਟੋ ਵੀ ਲੱਗੀ ਆ ਮੇਰੇ ਖਿਆਲ ਦੇ ਨਾਲ, ਦੈਨਿਕ ਭਾਸਕਰ ਨੇ ਉਹ ਫੋਟੋ ਲਾਈ, ਇੱਕ ਮਾਈ ਆ ਵਿਚਾਰੀ, ਉਹ ਉਸ ਪਿੰਡ ਦੀ ਆ ਜਿਹੜਾ ਪਿੰਡ ਤਿੰਨ ਤਰਫੋਂ ਤਿੰਨ ਪਾਸਿਆਂ ਤੋਂ ਦਰਿਆ ਦੇ ਵਿੱਚ ਘਿਰਿਆ ਵਾ, ਤੇ ਉਹ ਬਿਨਾਂ ਛੱਤ ਤੋਂ ਰਹਿ ਰਹੀ ਆ ਇਹੋ ਜਿਹੇ ਮੌਸਮ ਦੇ ਵਿੱਚ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਆ, ਬਹੁਤ ਮੈਂ ਕਹੂੰਗਾ ਕਿ ਰੂਹ ਨੂੰ ਝੰਜੋੜ ਦੇਣ ਵਾਲੀ ਗੱਲ ਆ ਕਿ ਇੱਕ ਮਾਈ ਦਾ ਜਿਹੜਾ ਮਕਾਨ ਆ ਉਹ ਪੂਰਾ ਨਹੀਂ ਹੋ ਰਿਹਾ, ਕਿਉਂਕਿ ਛੱਤ ਸਿਰ ਤੇ ਨਹੀਂ ਹੈ, ਕਿਸ਼ਤ ਆ ਨਹੀਂ ਰਹੀ ਹੈ। ਤੇ ਕਈ ਪਰਿਵਾਰਾਂ ਦੀ ਕਹਾਣੀ, ਹੁਣ ਜਿਹਦੇ ਕੋਲ ਕੋਈ ਹੈ ਅਲਟਰਨੇਟ, ਕੋਈ ਇਸ ਮਾਮਲੇ ਦਾ ਕੋਈ ਬਦਲ ਹੈ, ਉਹ ਤੇ ਚਲੋ ਗੁਜ਼ਾਰਾ ਕਰ ਲੈਂਦਾ, ਤਾਂ ਜਿਹਦਾ ਮਕਾਨ ਹੀ ਇੱਕ ਜੋ ਢਾਹ ਬੈਠਾ ਜਾਂ ਜਿਹਦੇ ਕੋਲ ਛੱਤ ਪਹਿਲਾਂ ਹੀ ਟੁੱਟੀ ਫੁੱਟੀ ਸੀ, ਉਹਦੇ ਵਾਸਤੇ ਗੁਜ਼ਾਰਾ ਕਰਨਾ ਜਿਹੜਾ ਉਹ ਔਖਾ ਹੋ ਰਿਹਾ। ਤਾਂ ਖੈਰ ਹੁਣ ਜਦੋਂ ਖਬਰਾਂ ਖੁਬਰਾਂ ਲੱਗੀਆਂ ਨੇ, ਜ਼ਿਲ੍ਹਾ ਕੋਆਰਡੀਨੇਟਰ ਹੈ ਜਿਹੜੇ ਫਿਰੋਜ਼ਪੁਰ ਦੇ, ਉਹ ਕਹਿੰਦੇ ਆ ਕਿ ਦੇਖੋ ਜੀ ਜਲਦੀ ਇਹ ਕਿਸ਼ਤ ਜਿਹੜੀ ਆ ਉਹ ਅਸੀਂ ਜਾਰੀ ਕਰ ਦੇਵਾਂਗੇ। ਪਰ ਮੇਰੇ ਖਿਆਲ ਦੇ ਨਾਲ ਗਰੀਬਾਂ ਨਾਲ ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ, ਪਰ ਗਰੀਬੀ ਇੱਕ ਐਸੀ ਚੀਜ਼ ਆ ਕਿ ਮੇਰੇ ਖਿਆਲ ਦੇ ਨਾਲ ਜੇ ਆ ਜਿਵੇਂ ਹੁਣ ਛੱਤ ਤੋਂ ਆ ਰਹੀ ਪਰਿਵਾਰ ਹੈ, ਜੇ ਇਹਦੇ ਘਰੇ ਵੀ ਤੁਸੀਂ ਚਲ ਜਾਓਗੇ ਨਾ, ਗਰੀਬੀ ਕੋਲ ਕੁਛ ਵੀ ਨਾ ਹੋਵੇ ਵਿਛਾਉਣ ਵਾਸਤੇ, ਦਰੀ ਨਾ ਹੋਵੇ, ਪਲਕਾਂ ਜ਼ਰੂਰ ਵਿਛਾ ਦਿੰਦੀ ਹੈ, ਇਹ ਗਰੀਬੀ ਦੀ ਖਾਸੀਅਤ ਹੈ। ਪਰ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੁਛ ਨਹੀਂ, ਤੇ ਆਪਾਂ ਥੋੜਾ ਜਿਹਾ ਦੇਖਦੇ ਹਾਂ ਕਿ ਹਾਂ ਯਾਰ ਸਾਡੇ ਆਪਣੇ ਭੈਣ ਭਰਾ, ਸਰਕਾਰਾਂ ਵਾਸਤੇ ਇਹ ਜਿਹੜੇ ਲੋਕ ਆ ਉਹ ਵਸਤੂਆਂ ਬਣ ਚੁੱਕੇ ਆ, ਵੋਟ ਬੈਂਕ ਬਣ ਚੁੱਕੇ ਆ। ਜੀ ਜੀ, ਤੇ ਨਾਲ ਹੀ ਆਪਣੇ ਜਿਹੜੇ ਜੀ ਸਰੋਤਿਆਂ ਨੂੰ ਦੱਸ ਜਾਈਏ ਵੀ ਅੱਜ ਜਿਹੜੀਆਂ ਕਾਲਸ ਵੀ ਲਈਆਂ ਜਾਣਗੀਆਂ ਇੱਕ ਅੱਧੀ ਖਬਰ ਤੋਂ ਬਾਅਦ ਦੇ ਵਿੱਚ ਬ੍ਰੇਕ, ਅਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਤੁਸੀਂ ਵੀ ਜੇ ਮਿੰਟੂ ਜੀ ਨੂੰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ, ਨੰਬਰ ਰਹੇਗਾ 4082752 ਦੇ ਉੱਤੇ। ਮਿੰਟੂ ਜੀ ਅਗਲੀ ਗੱਲ ਕਰਦੇ, ਕਹਿੰਦੇ ਦਨਾਲੀਆਂ ਰਫਣਾਂ ਦੀ ਪੰਜਾਬ ਦੇ ਵਿੱਚ ਹੁਣ ਹੋ ਰਹੀ ਹੈ ਬੇਕਦਰੀ। ਕਈ ਕਈ ਸਾਲ ਪਹਿਲਾਂ ਕਈ ਵਾਰੀ ਇਹੋ ਜਿਹੇ ਮੌਕੇ ਹੁੰਦੇ ਸੀਗੇ ਕਿ ਦਨਾਲੀ ਰਫਲ ਵਾਲਾ ਜਦੋਂ ਕੋਈ ਬੱਸ 'ਚ ਚੜ੍ਹਦਾ ਹੁੰਦਾ ਸੀਗਾ ਮੋਢੇ 'ਤੇ ਪਾ ਕੇ, ਉਦੋਂ ਕਾਰਾਂ ਕੂਰਾਂ 'ਤੇ ਘੱਟ ਹੁੰਦੀਆਂ ਸੀ, ਅਤੇ ਲੋਕ ਭੌਂ ਭੌਂ ਕੇ ਕਹਿੰਦੇ ਸੀਗੇ ਕਿ ਕੌਣ ਚੜ ਗਿਆ, ਅਤੇ ਹੁਣ ਦਨਾਲੀਆਂ ਨੂੰ ਕੋਈ ਪੁੱਛਦਾ ਹੀ ਨਹੀਂ। ਸਮਾਂ ਆ ਨਾ ਹੁਣ ਜਿੱਦਾਂ ਰੇਡੀਓ ਆ, ਕਿਸੇ ਸਮੇਂ ਰੇਡੀਓ ਹਿੱਕ ਨਾਲ ਲਾ ਲਾ ਕੇ ਤੁਰੇ ਫਿਰਦੇ ਸੀਗੇ, ਅਸੀਂ ਤਾਂ ਉਹ ਸਮਾਂ ਵੀ ਵੇਖਿਆ ਜਦੋਂ ਬਲਦਾਂ ਦੇ ਪਿੱਛੇ ਜਾਂਦੇ ਸੀਗੇ, ਅਤੇ ਨਾਲ ਇੱਕ ਹੱਥ ਨਾਲ ਮੁੰਨਾ ਫੜਿਆ ਹੋਣਾ ਹਲਦਾ, ਅਤੇ ਇੱਕ ਹੱਥ ਨਾਲ ਰੇਡੀਓ, ਕਤਲ ਦੇਵ ਨੇ ਛੱਕਾ ਮਾਰਤਾ, ਕਤਲ ਦੇਵ ਨੇ ਛੱਕਾ ਮਾਰਤਾ, ਕਈ ਵਾਰ ਹੱਥ ਦੋਵੇਂ ਹੀ ਜਿਹੜੇ ਆ ਉਹ ਪਾਣੂ ਹੋ ਜਾਂਦੇ ਸੀਗੇ। ਤਾਂ ਖੈਰ ਸਮਾਂ ਬਦਲਦਾ ਰਹਿੰਦਾ, ਤਾਂ ਜਿਹੜੀਆਂ ਦੁਨਾਲੀਆਂ ਇੱਕ ਸ਼ਾਨ ਦਾ ਪ੍ਰਤੀਕ ਵੀ ਰਹੀਆਂ, ਖੌਫ ਦਾ ਪ੍ਰਤੀਕ ਵੀ ਰਹੀਆਂ,
ਡਿਫੈਂਸ ਦਾ ਪ੍ਰਤੀਕ ਵੀ ਰਹੀਆਂ, ਉਹ ਦਨਾਲੀਆਂ ਵਿਚਾਰੀਆਂ ਜਿਹੜੀਆਂ ਹੁਣ ਬੇਕਦਰ ਹੋ ਗਈਆਂ। ਉਹਨਾਂ ਦੀ ਬੇਕਦਰੀ ਇਸ ਕਰਕੇ ਆ ਕਿਉਂਕਿ ਐਕਟ ਬਣਾ ਦਿੱਤਾ ਕੇਂਦਰ ਸਰਕਾਰ ਨੇ ਕਿ ਕੋਈ ਦੋ ਤੋਂ ਵੱਧ ਅਸਲੇ ਇੱਕ ਲਾਇਸੈਂਸ ਤੇ ਨਹੀਂ ਰੱਖ ਸਕਦਾ। ਤਾਂ ਪੰਜਾਬ ਚ ਕੁਛ ਐਸੇ ਅਸਲਾ ਧਾਰਕ ਸੀਗੇ ਜਿਹਨਾਂ ਦੇ ਕੋਲ ਤਿੰਨ ਤਿੰਨ ਸੀਗੇ, ਮਤਲਬ ਕਿ 315 ਬੋਰ ਜਾਂ ਪਿਸਟਲ ਰਿਵਾਲਵਰ ਕੋਈ ਹੋਏ ਤਾਂ ਜਾਂ 12 ਬੋਰ ਦਨਾਲੀ। ਤਾਂ ਹੁਣ ਕਹਿੰਦੇ ਕਿ ਦੋ ਆਪਾਂ ਉਹ ਰੱਖ ਲੈਂਦੇ ਹਾਂ, ਦਨਾਲੀ ਨੂੰ ਮਗਰੋਂ ਲਾ ਦਈਏ, ਜਦੋਂ ਜਾਂਦੇ ਆ ਗਾਨਾ ਉਸਦੇ ਕੋਲ ਉਹ ਕਹਿੰਦੇ ਭਰਾਵੋ ਕਿੱਲੀ ਤੇ ਟੰਗ ਜਾਓ, ਇੱਥੇ ਟੰਗਣੀਆਂ ਕਿਉਂਕਿ ਸਾਡੇ ਕੋਲੋਂ ਇਹ ਗਾਂ ਨਹੀਂ ਵਿਕਦੀਆਂ। ਕਿਉਂਕਿ ਹਰੇਕ ਬੰਦਾ ਹੀ ਚਾਹੁੰਦਾ ਕਿ ਹੁਣ ਇਹਨੂੰ 12 ਬੋਰ ਨੂੰ ਰਿਟਾਇਰ ਕਰ ਦਈਏ, ਜਿਹੜੀਆਂ ਔਰ ਦੋ ਹੈਗੀਆਂ ਨੇ ਇਹ ਰੱਖ ਲਈਏ। ਸੋ ਇਸ ਕਰਕੇ ਜਿਹੜੀਆਂ ਦਨਾਲੀਆਂ ਬਹੁਤ ਪਟਾਕੇ ਪਾਉਂਦੀਆਂ ਹੁੰਦੀਆਂ ਸੀ ਕਿਸੇ ਸਮੇਂ, ਉਹ ਵਿਚਾਰੀਆਂ ਨਿਮੋ ਝੂਣੀਆਂ ਜਿਹੀਆਂ ਹੋ ਕੇ ਇਹ ਸੋਚ ਕੇ ਕੰਧ ਨਾਲ ਲੱਗ ਗਈਆਂ ਕਿ ਪੰਜਾਬੀਆਂ ਦੀ ਬਹੁਤ ਸੇਵਾ ਕੀਤੀ ਸੀ ਪਰ ਰਾਸ ਨਹੀਂ ਆਈ। ਸੋ ਹੁਣ ਇਹ ਅਪੀਲ ਵੀ ਕਰ ਰਹੇ ਆ ਕੁਛ ਅਸਲਾ ਧਾਰਕ, ਕੁਛ ਲਾਇਸੈਂਸ ਧਾਰਕ ਕਿ ਇਸ ਤਰ੍ਹਾਂ ਕਰੋ ਜੀ, ਸਾਨੂੰ ਛੋਟ ਦੇ ਦਿਓ, ਗਾਂ ਜਿਹੜੇ ਨਵੇਂ ਲਾਇਸੈਂਸ ਬਣਾਉਣੇ ਆ, ਮਤਲਬ ਕਿ ਜਿਹੜੇ ਨਵੇਂ ਲਾਇਸੈਂਸ ਬਣਾਏ ਜਾਣਗੇ ਉਹ ਲਾਇਸੈਂਸ ਜਿਹੜੇ ਆ ਉਹ ਤੁਸੀਂ ਦੋ ਕਰ ਦਿਓ, ਸਾਨੂੰ ਅਲਾਓ ਕਰ ਦਿਓ ਕਿ ਅਸੀਂ ਇੱਕ ਲਾਇਸੈਂਸ ਤੇ ਤਿੰਨ ਰੱਖਦੇ ਚਲੀਏ। ਜੀ ਜੀ ਜੀ, ਅਤੇ ਇੱਥੇ ਇੱਕ ਆਪਾਂ ਬ੍ਰੇਕ ਲੈਂਦੇ ਹਾਂ ਅਤੇ ਇਸ ਤੋਂ ਬ੍ਰੇਕ ਤੋਂ ਬਾਅਦ ਮੁੜ ਕੇ ਫਿਰ ਵਾਪਸ ਹਾਜ਼ਰ ਹੁੰਦੇ ਹਾਂ ਅਤੇ ਤੁਸੀਂ ਵੀ ਜੇ ਸਵਾਲ ਪੁੱਛਣਾ ਚਾਹੁੰਦੇ ਹੋ ਮਿੰਟੂ ਜੀ ਨੂੰ ਤਾਂ ਕਾਲ ਕਰ ਸਕਦੇ ਹੋ, ਸਟੂਡੀਓ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ 468-272-5200। ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ। ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ USA KOBO ਯੂਨੀਵਰਸਿਟੀ 1450 AM KIID ਸੈਕਰਾਮੈਂਟੋ 1470 AM KWRU ਫ੍ਰੈਸਨੋ 1300 AM KLHC ਬੇਕਰਸਫੀਲਡ 1350 AM। ਹਾਲ ਚ ਫੁੱਲ ਬੱਤੀਆਂ ਵੀ ਲਾਉਣੇ ਆ ਤੇ ਵਿਆਹ ਦੀ ਭਾਜੀ ਚ ਸ਼ੱਕਰ ਪਾਰੇ ਵੀ ਪਾਉਣੇ ਆ। ਉਹ ਭਾਗਵਾਨੇ ਤੂੰ ਦਿਲ ਚ ਜਮਾ ਨਾ ਰੱਖ ਸ਼ੱਕ, ਉਹ ਸਾਰਾ ਕੁਛ ਹੀ ਦਿੰਦੇ ਆ ਚੱਕ। ਫਲੇਮਿੰਗੋ ਪੈਲੇਸ ਵਾਲਿਆਂ ਕੋਲ ਆਪਣਾ ਫੰਕਸ਼ਨ ਬੁੱਕ ਕਰਾਓ ਤੇ ਟੈਨਸ਼ਨ ਫ੍ਰੀ ਹੋ ਕੇ ਪ੍ਰਾਣਿਆਂ ਵਾਂਗੂ ਆਓ। ਉਹ ਦਿੰਦੇ ਨੇ ਪੂਰੇ ਕੈਲੀਫੋਰਨੀਆ ਚ ਕੇਟਰਿੰਗ ਦੀ ਸਰਵਿਸ, ਡੈਕੋਰੇਸ਼ਨ, ਡੀਜੇ, ਫੁੱਲ ਬਾਰ, ਭਾਜੀ ਤੇ ਮਠਿਆਈ ਦਾ ਪ੍ਰਬੰਧ ਵੀ ਕਰਦੇ ਨੇ। ਵਧੇਰੇ ਜਾਣਕਾਰੀ ਲਈ ਕਾਲ ਪਾਲ 510-325-8433, 510-325-8433, 916-334-6000-916-334-6000-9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 34-6000-
करो एबिलैक्स ट्रक स्कूल सैक्रामेंटो वाले नू ए तो हाड़ा क्लास ए क्लास बी लाइसेंस लैंड दे विच मदद करनगे अते तुहानू एक महीने दे विच ट्रक ड्राइवर दी जॉब दवाउणगे अज ही कॉल करो ते बहुत ही वधिया डिस्काउंट लो कॉल 9168509952 916-850-9952 एड्रेस 7473 रीज रोड स्वीट 2 सैक्रामेंटो या इन्हां दी वेबसाइट विजिट करो www.abylex.com ਇਸ ਮੌਕੇ ਓਬਾਮਾ ਕੇਅਰ ਕਵਰਡ ਕੈਲੀਫੋਰਨੀਆ ਦੀਆਂ ਰੀਨਿਊਲਸ ਅਤੇ ਨਵੀਆਂ ਐਪਲੀਕੇਸ਼ਨਸ ਦਾ ਸਮਾਂ ਆ ਚੁੱਕਾ ਹੈ। ਇਸ ਸਾਲ ਹੈਲਥ ਇੰਸ਼ੋਰੈਂਸ ਕਵਰਡ ਕੈਲੀਫੋਰਨੀਆ ਨਾ ਲੈਣ ਦੇ ਉੱਤੇ ਸਟੇਟ ਆਫ ਕੈਲੀਫੋਰਨੀਆ ਦੇ ਦੁਆਰਾ ਪਰ ਪਰਸਨ ਦੇ ਹਿਸਾਬ ਦੇ ਨਾਲ ਭਾਰੀ ਜੁਰਮਾਨਾ ਲਾਇਆ ਜਾਵੇਗਾ। ਇਸ ਜੁਰਮਾਨੇ ਤੋਂ ਬਚਣ ਦੇ ਲਈ ਹੈਲਥ ਇੰਸ਼ੋਰੈਂਸ ਲੈਣ ਦੇ ਲਈ ਆਪਣੇ ਓਬਾਮਾ ਕੇਅਰ ਰੀਨਿਊਲਸ ਜਾਂ ਨਵੀਂ ਐਪਲੀਕੇਸ਼ਨ ਭਰਨ ਦੇ ਲਈ ਅੱਜ ਹੀ ਸੰਪਰਕ ਕਰੋ ਖਾਲਸਾ ਇੰਸ਼ੋਰੈਂਸ ਏਜੰਸੀ 408-272-2500। ਉਹ ਕਿੱਥੇ ਰਹਿ ਗਏ ਤੁਸੀਂ? ਮੈਂ ਕਾਦਾ ਉਡੀਕੀ ਜਾਣਾ ਤੁਹਾਨੂੰ। ਆਹ ਲਓ ਸਾਰਾ ਸਮਾਨ। ਇਹ ਇੰਨਾ ਸਾਰਾ ਸਮਾਨ? ਹੋਰ ਕੀ, ਹੁਣ ਮੈਂ ਸਾਰੀਆਂ ਕੁੜਤੀਆਂ ਵੀ ਲੈ ਆਈਆਂ, ਤੁਹਾਡੀਆਂ ਪੱਗਾਂ ਵੀ ਆ ਗਈਆਂ, ਮੁੰਡੇ ਦੀ ਸ਼ੇਰਵਾਨੀ ਵੀ ਲੈ ਆਈਆਂ ਤੇ ਰੁਮਾਲਾ ਸਾਹਿਬ ਵੀ ਲੈ ਆਈਆਂ ਤੇ ਨਾਲੇ ਮੈਂ ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ। ਹੁਣ ਆਪਣਾ ਗੋਲਡ ਖਰੀਦਣ ਵਾਲਾ ਹੀ ਰਹਿ ਗਿਆ ਤੇ ਕੱਲ ਤੁਸੀਂ ਮੇਰੇ ਨਾਲ ਚੱਲਿਓ। ਕਿੱਥੋਂ ਲੈਣਾ ਉਹ? ਬੱਗਾ ਪੈਲਸ ਤੋਂ ਹੀ, ਉਹਨਾਂ ਕੋਲ ਬਹੁਤ ਵਧੀਆ ਵੈਰਾਈਟੀ ਹੈ। ਅੱਛਾ, ਹਾਂ ਆਪਾਂ ਉੱਥੋਂ ਸੋਨਾ ਵੀ ਖਰੀਦ ਸਕਦੇ ਹਾਂ ਤੇ ਨਾਲੇ ਜੇ ਕੱਲ ਨੂੰ ਲੋੜ ਪੈ ਜੇ ਤਾਂ ਸੋਨੇ ਦੇ ਬਦਲੇ ਕੈਸ਼ ਵੀ ਲੈ ਸਕਦੇ ਹਾਂ। ਲਿਆ ਤਾਂ ਬਹੁਤ ਵਧੀਆ। ਬੱਗਾ ਪੈਲਸ, ਤੁਹਾਡੀਆਂ ਬਹੁਤ ਸਾਰੀਆਂ ਲੋੜਾਂ ਲਈ ਇੱਕੋ ਥਾਂ। ਬੱਗਾ ਪੈਲਸ 6818 ਫਲੋਰਿਨ ਰੋਡ ਸੈਕਰਾਮੈਂਟੋ। ਹੋਰ ਜਾਣਕਾਰੀ ਲਈ ਰੋਹਿਤ ਜੀ ਨੂੰ ਕਾਲ ਕਰੋ 9163931872 916-393-1872। ਮੁਸੀਬਤਾਂ ਕਦੇ ਵੀ ਦੱਸ ਕੇ ਨਹੀਂ ਆਉਂਦੀਆਂ, ਇਸ ਲਈ ਖਾਲਸਾ ਇੰਸ਼ੋਰੈਂਸ ਏਜੰਸੀ ਦੇ ਲਾਈਫ ਇੰਸ਼ੋਰੈਂਸ ਪਲਾਨਸ। ਲਾਈਫ ਦੇ ਵਿੱਚ ਮੁਸੀਬਤਾਂ ਲਈ ਹਮੇਸ਼ਾ ਰਵੋ ਤਿਆਰ। ਖਾਲਸਾ ਇੰਸ਼ੋਰੈਂਸ ਏਜੰਸੀ 408-272-2500।
BJ's Gear पिछले कई सालों तो सेम जगह दे उत्ते वेस्ट सैक्रामेंटो विच 501 ग्लाइड एवेन्यू वेस्ट सैक्रामेंटो विखे ट्रक ट्रेलर्स दी रिपेयर करते आ रहे हैं। एक कंप्लीट ट्रक रिपेयर शॉप है जिथो कि तुसी हर तरह के ट्रक का इंजन का काम इलेक्ट्रिकल का काम करवा सकते हो, ऑयल चेंज ब्रेकां का काम भी इन्हों तो करवा सकते हो। यह ट्रकों का कंप्यूटर डायग्नोस्टिक भी करते हैं। इन्हों को हर वेले वक् वक् ट्रक्स के नवे पार्ट्स हमेशा मौजूद रहिंदे हन। इस महीने तुसीं इन्हां तों 10 स्पीड ट्रांसमिशन 2695 दे विच लै सकदे हो। होवे ट्रक ते ट्रेलर दी रिपेयर दा किसे भी तरीके दा कम तां हमेशा याद रखो वेस्ट सैक्रामेंटो वाले BJ's Gear 501 ग्लाइड एवेन्यू सैक्रामेंटो। होर जानकारी लई कॉल 916-372-3518 916-372-3518 BJ's Gear वेस्ट सैक्रामेंटो। ਤੁਸੀਂ ਸੁਣ ਰਹੇ ਹੋ KOBO ਯੂਬਾ ਸਿਟੀ 1450 AM, KIID ਸੈਕਰਾਮੈਂਟੋ 1470 AM, KWRU ਫ੍ਰੈਸਨੋ 1300 AM, KLHC ਬੇਕਰਸਫੀਲਡ 1350 AM। ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਸਰੋਤਿਆਂ ਨੂੰ ਇੱਕ ਵਾਰੀ ਫਿਰ ਨਿੱਘੀ ਜੀ ਆਇਆਂ ਨੂੰ ਸਭ ਦਾ ਸਵਾਗਤ ਹੈ। ਸਰੋਤੇ ਪ੍ਰੋਗਰਾਮ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ ਆਪਣਾ ਇਸ ਟਾਈਮ ਖਬਰ 'ਤੇ ਨਜ਼ਰ। ਮੇਰੇ ਨਾਲ ਜੁੜੇ ਹੋਏ ਨੇ ਮਿੰਟੂ ਗੁਰੂਸਰੀਆ ਜੀ। ਮਿੰਟੂ ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫਿਰ ਜੀ। ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਅਤੇ ਆਪਣੇ ਜਿਹੜੇ ਕਾਲਸ ਤੁਸੀਂ ਹੁਣ ਸਰੋਤੇ ਕਰ ਸਕਦੇ ਹੋ, ਫੋਨ ਲਾਈਨਸ ਹੁਣ ਓਪਨ ਨੇ। ਨੰਬਰ ਹੈਗਾ ਜੀ ਕਾਲ ਕਰਨ ਦੇ ਲਈ 408-272-5200। ਤੇ ਆਪਣੇ ਅੱਜ ਦੇ ਪਹਿਲੇ ਕਾਲਰ ਨਾਲ ਗੱਲ ਕਰਦੇ ਹਾਂ, ਬੂਟਾ ਸਿੰਘ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਹਾਂਜੀ ਸਰਦਾਰ ਰਾਜਕਰਮਵੀਰ ਜੀ ਤੇ ਸਰਦਾਰ ਮਿੰਟੂ ਗੁਰਸਰੀਆ ਜੀ, ਵਾਹਿਗੁਰੂ ਜੀ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਗੁਰਫਤਿਹ ਜੀ। ਅੱਛਾ ਜੀ, ਗੱਲ ਇਹ ਆ ਵੀ ਜਿਹੜਾ ਤੁਸੀਂ ਆਹ ਹੁਣ ਮੈਂ ਗੁਰਫਤਿਹ ਦਾ ਜਿਹੜਾ ਜਵਾਬ ਆ ਨਾ, ਇਹ ਇਸੇ ਕਰਕੇ ਆ ਹਥਿਆਰ ਜਿਹੜੇ ਇਹ ਦਨਾਲੀਆਂ ਬੰਦ ਕਰ ਰਹੇ ਆ ਤੇ ਨਾਲ ਜਿਹੜਾ ਬਿੱਲ ਪਾਸ ਕਰ ਲੱਗੇ ਆ ਇਹ ਸਿੰਘ ਮਗਰੋਂ ਲਾ ਕੇ ਤੇ ਸ਼ਰਮਾ ਵਰਮਾ ਤੇ ਕੁਮਾਰ ਕਮੂਰ ਲਾ ਲਓ ਤੇ ਉਹ ਗੱਲ ਦਾ ਕਰਕੇ ਹੀ ਆ ਇਹ ਸਾਰਾ ਹਥਿਆਰਾਂ ਦਾ ਕੰਮ। ਤੇ ਨਾਲ ਬਾਕੀ ਇਹਨਾਂ ਨੂੰ ਜੀ ਇਹ ਹੈਗਾ ਆਪਾਂ ਨੂੰ ਬਿਜਲੀ ਦਾ ਜਿਹੜਾ ਸੀਗਾ ਮੇਨ ਉਹ ਕਿਉਂ ਨੀ ਸਮਝੌਤੇ ਰੱਦ ਕਰਦੇ? ਇਹ ਸਰਕਾਰਾਂ ਨੂੰ ਇਹਨਾਂ ਨੂੰ ਹਾਈਕੋਰਟ ਨੂੰ ਜਾ ਕੇ ਸੁਪਰੀਮ ਕੋਰਟ ਨੂੰ ਦਖਲ ਦੇਣਾ ਚਾਹੀਦਾ ਇਸ ਕੰਮ ਦੇ ਵਿੱਚ। ਕੋਈ ਬੰਦਾ ਜਾਵੇ ਕਾਨੂੰਨੀ ਕਾਰਵਾਈ ਕਰੇ ਮਾੜੀ ਮੋਟੀ, ਲੋਕਾਂ ਦੇ ਬੋਝ ਲੈ ਜੇ ਜਿਹੜਾ ਇਹਨਾਂ ਨੇ ਕੰਟੈਕਟ ਕੀਤੇ ਤੇ ਆਪਦੇ ਹਿੱਸੇ ਰੱਖੀਆਂ ਇਹਦੇ ਤੇ ਕਰੋ ਜੀ ਕਮੈਂਟ ਦੋਵਾਂ ਚੀਜ਼ਾਂ ਤੇ, ਮੇਰਾ ਇੰਨਾ ਹੀ ਕਹਿਣਾ ਸੀ। ਨਹੀਂ ਦੇਖੋ, ਅਸਲੇ ਵਾਲਾ ਕੱਲਾ ਸਿੱਖਾਂ ਤੇ ਥੋੜੀ ਲਾਗੂ ਹੋਣਾ ਭਾਜੀ ਐਕਟ, ਉਹ ਸਭ ਤੇ ਲਾਗੂ ਹੋਣਾ, ਉਹ ਸਭ ਤੇ ਲਾਗੂ ਹੋਣਾ। ਉਹ ਬਹੁਤ ਕਸੂਤਾ ਬਣਾ ਰਹੇ ਆ। ਵੈਸੇ ਗੱਲ ਤੇ ਇਹ ਆ ਕਿ ਪਹਿਲਾਂ ਇੱਕ ਕਰਦੇ ਸੀਗੇ, ਇੱਕ ਲਾਇਸੈਂਸ ਤੇ ਇੱਕ ਅਸਲਾ, ਪਰ ਇਹਨਾਂ ਨੇ ਦੋ ਕਰ ਦਿੱਤਾ ਔਰ ਉਹ ਪੰਜਾਬ ਦੀ ਅਪੀਲ ਤੇ ਕੀਤਾ ਕਿਉਂਕਿ ਪੰਜਾਬ ਸਰਹੱਦੀ ਖੇਤਰ ਆ। ਇਹਨਾਂ ਨੇ ਅਪੀਲ ਕੀਤੀ ਸੀਗੀ, ਸੁਖਬੀਰ ਸਿੰਘ ਬਾਦਲ ਨੇ ਵੀ, ਕੈਪਟਨ ਅਮਰਿੰਦਰ ਸਿੰਘ ਨੇ ਵੀ, ਕਿ ਸਾਡੇ ਭਾਈ ਜ਼ਰੂਰਤ ਆ। ਪਰ ਉਹਨਾਂ ਨੇ ਕਰ ਦਿੱਤਾ ਇੱਕ ਲਾਇਸੈਂਸ ਤੇ ਦੋ ਅਸਲੇ, ਥੋੜੇ ਥੋੜੀ ਆ ਭਾਜੀ। ਜੇ ਆਪਾਂ ਡਿਫੈਂਸ ਦੇ ਪੱਖ ਤੋਂ ਲੈਣਾ ਹੋਵੇ, ਉਹਨੇ ਇੰਨੀਆਂ ਬੰਦੂਕਾਂ ਕਰ ਲੈ ਕੇ ਕੀ ਕਰਨੀਆਂ? ਉਹ ਮੈਂ ਤੇ ਵੈਸੇ ਹੀ ਡਰਪੋਕ ਜਿਹਾ ਬੰਦਾ ਡਰ ਜਾਂਦਾ ਇਹਨਾਂ ਨੂੰ ਵੇਖ ਕੇ ਹੀ। ਤੇ ਹੁਣ ਤੇ ਵੈਸੇ ਵੀ ਸਾਡੇ ਤੇ ਮੁੰਡੇ ਚੁੱਕੀ ਫਿਰਦੇ ਆ, ਉਹ ਚ ਕੋਈ 9 MM ਚੱਕੀ ਫਿਰ, ਮੈਨੂੰ ਤਾਂ ਨਾਂ ਨੀ ਆਉਂਦਾ, ਕੋਈ 30 ਦਾ ਜੀ, ਕੋਈ 9 MM ਆ, ਉਹਨਾਂ ਚੋਂ ਕੀ ਨਿਕਲਦਾ ਭਾਜੀ? ਉਹਨਾਂ ਚੋਂ ਫੁੱਲ ਥੋੜੀ ਨਿਕਲਦੇ ਆ, ਵਿਆਹਾਂ ਚ ਮਾਰੀ ਜਾਂਦੇ ਆ ਬੰਦੇ ਫਲਾ ਟਮਕਾ। ਚਲੋ ਉਹ ਇੱਕ ਵੱਖਰਾ ਵਿਸ਼ਾ, ਕੋਈ ਹਥਿਆਰਾਂ ਨੂੰ ਲਾਈਕ ਕਰਦਾ, ਕੋਈ ਡਿਸਲਾਈਕ ਕਰਦਾ, ਉਹ ਚਲੋ ਹਰ ਇੱਕ ਬੰਦੇ ਦਾ ਆਪੋ ਆਪਣਾ ਪੁਆਇੰਟ ਆਫ ਵਿਊ ਆ ਉਸ ਚੀਜ਼ ਨੂੰ ਲੈ ਕੇ। ਪਰ ਗੱਲ ਜਿਹੜੀ ਬਿਜਲੀ ਦੀ ਆ, ਇਹ ਮੁੱਦੇ ਦੀ ਗੱਲ ਆ, ਵੈਸੇ ਉਹ ਵੀ ਮੁੱਦਾ ਹੀ ਆ, ਪਰ ਇਹ ਮੁੱਦੇ ਦੀ ਗੱਲ ਇਸ ਕਰਕੇ ਆ ਕਿਉਂਕਿ ਇਹ ਹਰੇਕ ਬੰਦੇ ਦੇ ਨਾਲ ਸਰੋਕਾਰ ਜੁੜਦਾ। ਤਾਂ ਇਹਦੇ ਵਿੱਚ ਇਹ ਆ ਕਿ ਸਮਝੌਤੇ ਨਹੀਂ ਰੱਦ ਕਰ ਸਕਦੇ। ਉਹ ਇੱਕ ਭੰਬਲ ਭੂਸਾ ਖੜਾ ਕੀਤਾ ਸੀ, ਪਰ ਅਸੀਂ ਸਵਾਲ ਖੜੇ ਕਰ ਸਕਦੇ ਹਾਂ ਨਾ ਕਿ ਅੱਜ ਕਾਂਗਰਸ ਕਹਿੰਦੀ ਆ ਕਿ ਅਸੀਂ ਸਮਝੌਤੇ ਰੱਦ ਨਹੀਂ ਕਰ ਸਕਦੇ, ਪਰ ਜਦੋਂ ਓਪੋਜੀਸ਼ਨ ਸੀਗੇ ਫਿਰ ਇਹਨਾਂ ਨੇ ਇਹ ਜੁਮਲੇ ਜਿਹੜੇ ਛੱਡੇ ਕਾਤੋਂ ਆ। ਤਾਂ ਮੈਂ ਹਾਰਾ ਨਾ ਕਿ ਕਾਂਗਰਸ ਨੂੰ ਸਵਾਲ ਕਿਉਂ ਨਹੀਂ ਹੋ ਰਹੇ? ਜਿੰਨੇ ਸਵਾਲ ਹੋਣੇ ਚਾਹੀਦੇ ਸੀਗੇ ਹੋ ਨਹੀਂ ਰਹੇ, ਕਿਉਂਕਿ ਸਰਕਾਰ ਪਿੱਟ ਚੁੱਕੀ ਆ, ਬਹੁਤ ਬੁਰੀ ਤਰ੍ਹਾਂ ਇਹ ਸਰਕਾਰ ਜਿਹੜੀ ਆ ਫੇਲ ਹੋ ਚੁੱਕੀ ਆ, ਇੱਕ ਸੂਬਾ ਡੁੱਬ ਰਿਹਾ। ਬਾਵਜੂਦ ਇਸ ਤੇ ਹਾਲੇ ਵੀ ਮੈਂ ਸਮਝਦਾ ਕਿ ਜ਼ਿਆਦਾ ਸੂਈ ਜਿਹੜੀ ਉਹ ਅਕਾਲੀਆਂ ਤੇ ਰਹਿੰਦੀ ਆ, ਜ਼ਿਆਦਾ ਸੂਈ ਜਿਹੜੀ ਆ ਉਹ ਆਮ ਆਦਮੀ ਪਾਰਟੀ ਵਾਲਿਆਂ ਤੇ ਰਹਿੰਦੀ ਆ।
ਜਦਕਿ ਕਾਂਗਰਸ ਜਿਹੜੀ ਆ ਉਹ ਬਿਲਕੁਲ ਜਿੱਦਾਂ ਕਹਿ ਲਈਏ ਨਕਾਰੇ ਹੋ ਕੇ ਉਹਨਾਂ ਦੇ ਜਿਹੜੇ ਹੁਕਮਰਾਨ ਆ ਉਹ ਤਨਖਾਹਾਂ ਖਾਧੀ ਜਾਂਦੇ ਆ। ਸੋ ਇਹ ਸਭ ਤੋਂ ਵੱਡਾ ਸਵਾਲ ਰਹੇਗਾ, ਬੇਸਿਕ ਸਵਾਲ ਰਹੇਗਾ ਕਿ ਤੁਸੀਂ ਉਦੋਂ ਕਿਉਂ ਕਿਹਾ ਸੀਗਾ। ਔਰ ਇਹ ਕਾਂਗਰਸ ਉਹੀ ਆ ਜਿਹਨੇ 31,000 ਕਰੋੜ ਦਾ ਫੂਡ ਘੁਟਾਲਾ ਵੀ ਕਿਹਾ ਸੀਗਾ, ਤੁਹਾਨੂੰ ਯਾਦ ਹੋਣਾ। ਤਾਂ ਫੂਡ ਘੁਟਾਲਾ ਉਹ ਕਰਜ਼ਾ ਬਣ ਗਿਆ ਬਾਅਦ ਦੇ ਵਿੱਚ। ਇਹ ਕਹਿੰਦੇ ਜੀ ਅਕਾਲੀ ਜਿਹੜੇ ਆ ਉਹ ਰਾਤੋਂ ਰਾਤ ਨੂੰ ਕਰਜ਼ੇ 'ਚ ਕਨਵਰਟ ਕਰਾ ਗਏ ਸੀ। ਕਿਉਂ, ਕਿਵੇਂ ਕਰਾ ਗਏ ਭਾਈ, ਘਪਲੇ ਏਦਾਂ ਕਰਜ਼ੇ 'ਚ ਕਨਵਰਟ ਹੁੰਦੇ ਆ। ਸੋ ਕਹਿਣ ਦਾ ਭਾਵ ਹੈ ਕਿ ਇਸ ਤਰ੍ਹਾਂ ਦਾ ਬਹੁਤ ਕੁਛ ਹੈ ਜਿਹੜਾ ਇਹਨਾਂ ਨੇ ਪਹਿਲਾਂ ਕੁਛ ਹੋਰ ਕਿਹਾ, ਹੁਣ ਹੋਰ ਕੁਛ ਕਿਹਾ। ਪਰ ਬਿਜਲੀ ਵਾਲੀ ਖੇਡ ਹੈ ਜਿਹੜੀ ਉਹ ਮੁੱਕਦੀ ਇੱਥੇ ਆ ਕੇ ਆ ਕਿ ਜਦੋਂ ਮੁਫ਼ਤ ਇਸ ਤਰ੍ਹਾਂ ਵੰਡੋਗੇ ਚੀਜ਼ਾਂ, ਅਖੀਰ ਤੁਹਾਨੂੰ ਇਹੀ ਖਮਿਆਜ਼ੇ ਭੁਗਤਣੇ ਪੈਣੇ ਆ। ਜੀ ਜੀ ਜੀ, ਅਗਲੇ ਜਿਹੜੇ ਕਾਲਰ ਆਪਣੇ ਜੁੜੇ ਨੇ, ਨਵਤੇਜ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਨਵਤੇਜ ਜੀ, ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਭਾਜੀ ਮੈਂ ਇੱਕ ਪੁੱਛਣਾ ਸੀਗਾ, ਜਿਵੇਂ ਇੰਡੀਆ ਦਾ ਨਾਗਰਿਕ ਦਾ ਸੋਰ ਬਿੱਲ ਜਿਹੜਾ ਲੈ ਕੇ ਆਏ, ਜੇ ਇਹਨਾਂ ਕਿਸੇ ਮਤਲਬ ਇਹ ਸਕਰੀਨ ਕਰਕੇ ਬੰਦੇ ਕਿੰਨੇ, ਪਹਿਲੀ ਗੱਲ ਤਾਂ ਕਿੰਨੇ ਲੋਕੀ ਇਸ ਵਿੱਚ ਨਿਕਲਣਗੇ, ਹਨਾ, ਤੇ ਉਹ ਤੋਂ ਬਾਅਦ ਜੇ ਕਰ ਵੀ ਲੈਂਦੇ ਆ ਤੇ ਦੂਜੀ ਗੱਲ ਜਿਹੜੇ ਲੋਕਾਂ ਕੋਲ ਇੱਥੇ ਇਹੀ ਪਰੂਫ ਹੈ ਨੀ ਕਿ ਇੱਥੇ ਦੇ ਆ, ਤੇ ਇਹ ਜੇ ਉਹਨੂੰ ਡਿਪੋਰਟ ਕਰਨਗੇ ਤੇ ਕਿਹੜੇ ਮੁਲਕ ਨੂੰ ਕਰਨਗੇ, ਦੂਜੀ ਗੱਲ ਹੈ ਉਹ ਮੁਲਕ ਉਹਨਾਂ ਨੂੰ ਅਕਸੈਪਟ ਕਰਨਗੇ, ਇਹ ਕਿੱਡੀ ਵੱਡੀ ਇਹ ਦੂਜੀ ਪ੍ਰੋਬਲਮ ਹੈ, ਇਹ ਹੱਲ ਕਰ ਸਕਦੇ ਆ ਇੰਡੀਆ ਵਾਲੇ ਜੀ? ਥੈਂਕ ਯੂ। ਦੇਖੋ ਇਹ ਸਵਾਲਾਂ ਦੇ ਜਵਾਬ ਭਾਜੀ ਕਿਤੋਂ ਨੀ ਲੱਭਣੇ, ਮੇਰੇ ਕੋਲ ਵੀ ਹੈ ਨੀ, ਮੈਂ ਖੁਦ ਇਹ ਸਵਾਲ ਚੁੱਕੀ ਫਿਰਦਾ। ਜਦੋਂ ਤੇ ਰੌਲਾ ਸ਼ੁਰੂ ਹੋਇਆ ਮੇਰਾ ਸਭ ਤੋਂ ਵੱਡਾ ਸਵਾਲ ਇਹ ਸੀਗਾ ਕਿ ਅੱਜ ਵੀ ਦੇਖੋ ਸੁਲੇਮਾਨੀ ਦਾ ਕਤਲ ਹੋਇਆ, ਤੁਸੀਂ ਸੁਣ ਲਿਆ ਹੋਣਾ, US ਨੇ ਕੀਤਾ, ਯਕਦਮ ਹੋਇਆ ਕੀ ਆ। ਹੁਣ ਦੇਖੋ ਉਹਦਾ ਇੰਪੈਕਟ ਇੰਡੀਆ ਤੇ ਕੀ ਪਿਆ, 4% ਸਾਡੇ ਯਕਦਮ ਤੇਲ ਵੱਧ ਗਿਆ। ਮੈਨੂੰ ਹੁਣ ਪੱਕਾ ਨਹੀਂ ਪਤਾ, ਤੁਸੀਂ ਆਨਲਾਈਨ ਆ ਤਾਂ ਰਾਜਕਰਨ ਜੀ ਦੇਖਿਓ ਕਿ ਰੁਪਈਆ ਕਿੰਨਾ ਡਿੱਗਿਆ, ਦੇਖਿਓ ਰੁਪਈਆ ਕਿੰਨਾ ਡਿੱਗਿਆ ਕੱਲ ਦੇ ਮੁਕਾਬਲੇ ਅੱਜ ਦੇ, ਮੈਨੂੰ ਲੱਗਦਾ ਰੁਪਈਆ ਵੀ ਡਿੱਗ ਪਿਆਊਗਾ। ਤਾਂ ਜਿਸ ਮੁਲਕ ਦੀ ਅੱਜ ਇਹਨਾਂ ਦਾ ਆਪਣਾ ਸੁਬਰਾਮਨੀਆ ਸਵਾਮੀ ਕਹਿੰਦਾ ਕਿ ਸਾਡੀ ਗਰੋਥ ਰੇਟ ਹੈ ਹੀ 1.5% ਹੈ, ਇਹਨਾਂ ਦਾ ਖੁਦ ਦਾ ਭਾਰਤੀ ਜਨਤਾ ਪਾਰਟੀ ਦਾ। ਇਸ ਹਾਲਤ ਦੇ ਵਿੱਚ ਅਸਲ ਦੇ ਵਿੱਚ ਜੇ ਤੁਸੀਂ 1600 ਕਰੋੜ ਰੁਪਈਆ ਖਰਚ ਕਰਦੇ ਹੋ, ਜਿੱਥੇ 2.4% ਸਾਡੀ ਵਸੋਂ ਰਹਿੰਦੀ ਆ, ਜੇ ਪੂਰੇ ਇੰਡੀਆ ਚ ਉਹਨੂੰ ਤੁਸੀਂ ਲਾਗੂ ਕਰਦੇ ਹੋ ਤਾਂ ਕਿੰਨਾ ਪੈਸਾ ਆਏਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। 2% ਤੇ 1600 ਕਰੋੜ ਲਾ ਲਓ ਤਾਂ ਇਹਨੂੰ ਤੁਸੀਂ ਗੁਣਾ ਕਰ ਲਓ ਅੱਗੇ ਜਾ ਕੇ, ਕਿ 98% ਹੋਰ ਜੋੜ ਦਿਓ ਤਾਂ ਕਿੰਨਾ ਪੈਸਾ ਖਰਚ ਹੋਏਗਾ, ਕਿੰਨੀ ਮੈਨ ਪਾਵਰ ਜਿਹੜੀ ਆ ਉਹ ਸਾਨੂੰ ਵਰਤੋਂ ਚ ਲਿਆਉਣੀ ਪਊਗੀ, ਕਿੰਨਾ ਸਮਾਂ ਬਰਬਾਦ ਹੋਏਗਾ ਲੋਕਾਂ ਦਾ, ਸਰਕਾਰੀ ਅਫਸਰਾਂ ਦਾ, ਔਰ ਉਸ ਤੋਂ ਬਾਅਦ ਨਤੀਜਾ ਜੋ ਤੁਸੀਂ ਕਿਹਾ ਕਿ ਕੀ ਨਿਕਲੇਗਾ। ਤਾਂ ਉਹ ਸਭ ਤੋਂ ਵੱਡਾ ਸਵਾਲ ਆ ਇਕਨੋਮੀ ਦਾ, ਜੇ ਆਪਾਂ ਦੇਖੀਏ ਫੰਡਾ ਇੱਥੇ ਹੁੰਦਾ ਕਿ ਤੁਸੀਂ ਇਨਵੈਸਟ ਕੀ ਕਰ ਰਹੇ ਹੋ ਔਰ ਉਹਦਾ ਬੈਨੀਫਿਟ ਕੀ ਹੋਏਗਾ। ਤਾਂ ਇਹ ਦੇਖਣਾ ਪਏਗਾ ਨਾ ਕਿ ਜੇ ਮੰਨ ਲਓ ਕਰੋੜ ਬੰਦਾ ਨਿਕਲਦਾ ਤਾਂ ਉਹਨੂੰ ਤੁਸੀਂ ਘੱਲੋਗੇ ਕਿੱਥੇ, ਜੇ ਡਿਟੈਂਸ਼ਨ ਸੈਂਟਰਾਂ 'ਚ ਹੀ ਰੱਖਣਾ ਤਾਂ ਉਹਦਾ ਬੋਝ ਕਿਵੇਂ ਚੱਲੋਗੇ, ਉਹ ਕਿੱਥੇ ਚੱਲੋਗੇ। ਸੋ ਇਹ ਬਹੁਤ ਵੱਡੇ ਸਵਾਲ ਹੈ। ਮੇਰਾ ਤਾਂ ਸਵਾਲ ਇਹ ਵੀ ਹੈ, ਇੱਕ ਦਲਿਤ ਹੈ ਮੰਨ ਲਓ, ਇੱਕ ਦਲਿਤ ਹੈ ਉਹਨੂੰ SC ST ਐਕਟ ਦੇ ਤਹਿਤ ਬਹੁਤ ਸਾਰੇ ਅਧਿਕਾਰ ਮਿਲੇ ਆ, ਉਸ ਬੰਦੇ ਨੂੰ ਚੱਕ ਕੇ ਚਲੋ ਮੰਨ ਲਓ ਇੱਕ ਦਲਿਤ ਨੇਤਾ ਉਹ ਤੁਹਾਡੀ ਅੱਖ 'ਚ ਰੜਕਦਾ, ਤੁਸੀਂ ਉਸ ਦਲਿਤ ਨੇਤਾ ਨੂੰ ਚੱਕ ਕੇ, ਭਾਵੇਂ ਤੁਹਾਡੇ ਪੱਖ ਤੋਂ ਉਹ ਬੰਦਾ ਇਹ ਗਲਤ ਨਹੀਂ ਹੈ ਪਰ ਤੁਸੀਂ ਉਹਨੂੰ ਗਲਤ ਕਰ ਦਿੰਦੇ ਹੋ, ਤਾਂ ਇੱਕ ਵਾਰੀ ਉਹਦੇ ਜਿਹੜੇ ਫੰਡਾਮੈਂਟਲ ਰਾਈਟਸ ਹੈ ਉਹ ਤੁਸੀਂ ਇੱਕ ਵਾਰੀ ਬਰਖਾਸਤ ਕਰ ਦਿਓਗੇ, ਰੱਦ ਕਰ ਦਿਓਗੇ, ਜਾਂ ਤਾਂ ਉਹ ਬੰਦਾ ਕੋਰਟ 'ਚ ਜਾਊਗਾ, ਉੱਥੇ ਜਾ ਕੇ ਸਾਬਤ ਹੋ ਗਿਆ 2-4 ਸਾਲ ਬਾਅਦ ਸਾਬਤ ਹੋ ਗਿਆ ਕਿ ਉਹ ਨਾਗਰਿਕ ਹੈ, ਤਾਂ ਜਿਹੜਾ 4 ਸਾਲ ਉਹਦਾ ਆਰਥਿਕ ਨੁਕਸਾਨ, ਜਿਹੜਾ ਉਹਦਾ ਮਾਨਸਿਕ ਸ਼ੋਸ਼ਣ, ਔਰ ਪਲੱਸ ਜੋ ਫੰਡਾਮੈਂਟਲ ਰਾਈਟ ਹੀ ਤੁਸੀਂ ਖੋਲਿਆ ਉਹਦੀ ਭਰਪਾਈ ਕੌਣ ਕਰੂਗਾ। ਜੀ ਜੀ ਬਿਲਕੁਲ, ਉੱਧਰ ਆਈ ਥਿੰਕ ਬੰਗਲਾਦੇਸ਼ ਵਾਲਿਆਂ ਨੇ ਵੀ ਕਿਹਾ ਸੀਗਾ ਵੀ ਜਿਹੜਾ ਆ ਇੰਡੀਆ ਭਰੋਸਾ ਦਵਾਵੇ ਵੀ ਜੇ ਡਿਪੋਰਟ ਕੀਤੇ ਤਾਂ ਸਾਨੂੰ ਨਹੀਂ ਘੱਲਣਗੇ। ਸੋ ਸਾਰੇ ਮੁਲਕ ਉਹ ਤਾਂ ਕਹਿੰਦੇ ਸਾਨੂੰ ਲਿਸਟ ਦਿਓ, ਕਹਿੰਦੇ ਸਾਡੇ ਤਾਂ ਨਾਗਰਿਕ ਹੀ ਪੂਰੇ ਆ, ਤੁਸੀਂ ਦੱਸੋ ਬਾਈ ਕੌਣ ਹੈ, ਕੌਣ ਆ ਜਿਹੜੇ ਤੁਹਾਡੇ ਕੋਲ ਤੁਰੇ ਫਿਰਦੇ ਨੇ। ਅਗਲੇ ਜਿਹੜੇ ਕਾਲਰ ਨੇ ਆਪਣੇ ਨਾਲ ਜੁੜੇ, ਤਰਲੋਚਨ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਦੋਹਾਂ ਨੋਟੀਫਿਕੇਸ਼ਨ ਹੈਗਾ, ਮੈਂ ਕੈਨੇਡਾ ਚ ਜਿਨ੍ਹਾਂ ਦੇ ਨਾਲ ਕੰਮ ਕਰਦਾ ਨਾ ਉਹ ਇੱਥੇ ਆਏ ਸੀਗੇ ਜੀ,
ਜਿਹੜੇ ਰਾਜ ਕਰਨਵੀਰ ਸਿੰਘ ਜੀ ਉਹ ਆਏ ਸੀਗੇ ਇੱਧਰ, ਤੇ ਉਹਨਾਂ ਨੇ ਫਿਰ ਇੱਥੇ ਆ ਕੇ ਦੱਸਿਆ ਸੀਗਾ, ਉਹ ਕਹਿੰਦੇ ਕਿ ਮੰਗਿਆ ਸਾਥੋਂ ਵੀ, ਫਿਰ ਜਦੋਂ ਅਸੀਂ ਥੋੜਾ ਜਿਹਾ ਕੁੱਦ ਕੇ ਪਏ ਕਿ ਹਾਂ ਭਾਈ ਸਾਨੂੰ ਦਿਖਾਓ ਨੋਟੀਫਿਕੇਸ਼ਨ ਕਿੱਥੇ ਆ ਜਿਹਦੇ ਚ ਸਾਨੂੰ NRIs ਨੂੰ ਜ਼ਰੂਰੀ ਆ, ਤਾਂ ਕਹਿੰਦੇ ਜਰਕ ਗਏ ਸੀਗੇ। ਤਾਂ ਇਹ ਇਸ ਤਰ੍ਹਾਂ ਹੀ ਕਰਦੇ, ਖੱਜਲ ਖੁਆਰੀ ਜ਼ਰੂਰ ਪੈਦਾ ਕਰਦੇ ਆ, ਪਰ NRIs ਵਾਸਤੇ ਮੇਰੇ ਖਿਆਲ ਦੇ ਨਾਲ ਬੈਂਕਿੰਗ ਸੈਕਟਰ ਚ ਇਹੋ ਜਿਹਾ ਕੋਈ ਵੀ ਅੜਚਣ ਵਾਲਾ ਕੰਮ ਨਹੀਂ ਹੈਗਾ, ਕੋਈ ਵੀ ਕੋਈ ਦਿੱਕਤ ਪਰੇਸ਼ਾਨੀ ਵਾਲਾ ਕੰਮ। ਜੀ ਜੀ ਬਿਲਕੁਲ। ਸੋ ਗਾਂ ਬੈਟਰ ਇਹ ਹੁੰਦਾ ਵੀ ਜੇ ਕੋਈ ਜਾਣਕਾਰ ਉੱਥੇ ਹੈਗਾ ਆ ਉਹਦੇ ਨਾਲ ਜਿਹੜਾ ਜਾਇਆ ਜਾਵੇ, ਕਈ ਵਾਰੀ ਜਿੱਦਾਂ ਇਹ ਕਹਿੰਦੇ ਵੀ ਸੁਣਦੇ ਨਹੀਂ ਆ ਅਤੇ ਫਿਰ ਸ਼ਾਇਦ ਉਹਨਾਂ ਦੀ ਜ਼ਿਆਦਾ ਜਿਹੜੀ ਉਹ ਸੁਣ ਲੈਣ, ਕਿਉਂਕਿ ਬਾਹਰਲੇ ਬੰਦੇ ਨੂੰ ਦੇਖ ਕੇ ਖੱਜਲ ਕਰਨ ਦਾ ਉਹਨਾਂ ਨੇ ਮੈਨੂੰ ਲੱਗਦਾ ਸਹੁੰ ਖਾਧੀ ਹੁੰਦੀ ਆ ਉੱਥੇ। ਬਿਲਕੁਲ ਜੀ ਬਿਲਕੁਲ ਜੀ। ਅਗਲੇ ਜਿਹੜੇ ਕਾਲਰ ਆਪਣੇ ਜੁੜੇ ਨੇ ਅਵਤਾਰ ਲਾਲੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਕੀ ਸਵਾਲ ਹੈ ਜੀ ਤੁਹਾਡਾ? ਹਾਂਜੀ ਮੈਂ ਤੈਨੂੰ ਪੁੱਛਿਆ ਭਾਈ ਸਿੱਧੂ ਬਾਰੇ ਕੋਈ ਨਵੀਂ ਤਾਜ਼ੀ ਖਬਰ ਹੈ ਕੋਈ? ਨਹੀਂ ਹਾਲੇ ਵਿੱਚ ਸਿੱਧੂ ਨੂੰ ਤਨਖਾਹ ਮਿਲ ਗਈ ਭਾਜੀ, ਸਿੱਧੂ ਨੂੰ ਤਨਖਾਹ ਮਿਲ ਗਈ 5-6 ਮਹੀਨੇ ਬਾਅਦ। ਹਾਂਜੀ ਹਾਂਜੀ ਸਿੱਧੂ ਨੂੰ ਤਨਖਾਹ ਮਿਲ ਗਈ ਆ, ਔਰ ਇਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ ਦਾ ਇੱਕ ਆਪਾਂ ਸਟੇਟਮੈਂਟ ਟਾਈਪ ਜਿਹੜਾ ਉਹਦਾ ਟਵੀਟ ਸੀਗਾ ਉਹ ਵੀ ਪੜ੍ਹਿਆ ਸੀਗਾ ਥੋੜੇ ਦਿਨ ਪਹਿਲਾਂ। ਉਹਦੇ ਚ ਸੰਕੇਤ ਦਿੱਤਾ ਭਾਜੀ ਉਹਨਾਂ ਨੇ ਕਿ ਆਉਣ ਵਾਲੇ ਸਮੇਂ ਚ ਪੰਜਾਬ ਨੂੰ ਨਾ ਚੰਗੇ ਕਿਰਦਾਰਾਂ ਦੀ ਜ਼ਰੂਰਤ ਆ, ਸੱਚੇ ਸੁੱਚੇ ਲੋਕਾਂ ਦੀ ਜ਼ਰੂਰਤ ਆ, ਤੇ ਮੈਨੂੰ ਲੱਗਦਾ ਕਿਰਦਾਰ ਤੇ ਸੱਚੇ ਸੁੱਚੇ ਲੋਕ ਹੀ ਬੈਠਾ ਲੱਭਦਾ ਘਰ ਚ ਕਿ ਕਿਹੜੇ ਬੰਦੇ ਆ ਇਸ ਵੇਲੇ ਪੰਜਾਬ ਚ। ਜੀ ਜੀ ਅਗਲੇ ਕਾਲਰ ਨੇ ਕੇਵਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ ਦੋਨਾਂ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਅਕਾਲੀ ਦਲ ਤੇ ਕਬਜ਼ਾ ਕਰਨ ਨੂੰ ਫਿਰਦਾ ਨਾ ਸੁਖਬੀਰ ਬਾਦਲ ਦੇ ਉੱਤੇ, ਹੁਣ ਜਿਹੜੇ ਦੋ ਕਤਲ ਹੋਏ ਤਾਂ ਹੋਏ ਹੋਏ ਆ, ਪਰ ਉਦਾਂ ਵੀ ਕਾਫੀ ਹਾਈਲਾਈਟ ਮੀਡੀਆ ਨੂੰ ਕਰਦਾ ਹਨਾ, ਪਰ ਨਿੱਕੀ ਨਿੱਕੀ ਗੱਲ ਤੇ, ਇਹਦੇ ਬਾਰੇ ਦੱਸੋ ਮਾੜਾ ਵਿਚਾਰ ਜੀ। ਦੇਖੋ ਇੱਕ ਚੀਜ਼ ਆ ਭਾਜੀ ਕਿ ਤੁਸੀਂ ਮਜੀਠੀਏ ਦੇ ਆਲੋਚਕ ਹੋ ਜਾਂ ਮੈਂ ਆਲੋਚਕ, ਕੋਈ ਫਰਕ ਨਹੀਂ ਪੈਂਦਾ, ਹਕੀਕਤ ਹਕੀਕਤ ਰਹਿੰਦੀ ਆ। ਤੁਸੀਂ ਮੈਨੂੰ ਸਾਰੇ ਇਹਨਾਂ ਦੇ ਬੰਦੇ ਚੱਕ ਲਓ ਜਿੰਨੇ ਵੀ ਆ, ਸਿਵਾਏ ਦੋ ਤੋਂ, ਇੱਕ ਜਿਹੜੇ ਹੈਗੇ ਲੁਧਿਆਣੇ ਵਾਲੇ ਗਰੇਵਾਲ, ਮਹੇਸ਼ਿੰਦਰ ਸਿੰਘ ਗਰੇਵਾਲ, ਸਿਵਾਏ ਉਹਨਾਂ ਤੋਂ ਔਰ ਬਿਕਰਮ ਸਿੰਘ ਮਜੀਠੀਆ ਤੋਂ, ਬੰਦਾ ਕਿਹੜਾ ਹੈ ਜਿਹੜਾ ਫੈਕਚੁਅਲੀ ਗੱਲ ਕਰ ਸਕਦਾ ਇਹਨਾਂ ਚ, ਦੱਸ ਦਿਓ ਮੈਨੂੰ। ਪ੍ਰਧਾਨ ਜੀ ਤੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ, ਉਹ ਰੰਧਾਵੇ ਬਾਰੇ ਪੁੱਛਿਆ ਕਹਿੰਦਾ ਮੈਂਟਲ ਹੋ ਗਿਆ, ਮੈਂਟਲ ਹੋ ਗਿਆ, ਮੈਂਟਲ ਹੋ ਗਿਆ, ਛੱਡੋ ਖੜਾ। ਸੋ ਇੱਕ ਜਵਾਬ ਥੋੜੀ ਹੁੰਦਾ, ਜਾਖੜ ਬਾਰੇ ਪੁੱਛ ਲਓ ਮੈਂਟਲ ਹੋ ਗਿਆ, ਕੁਲਵੀਰ ਸਿੰਘ ਜੀ ਦਾ ਮੈਂਟਲ ਹੋ ਗਿਆ, ਇਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੈਂ ਗੱਲ ਕਰ ਰਿਹਾ ਕਿ ਉਹ ਇਸ ਤਰ੍ਹਾਂ ਦਾ ਬੋਲਦੇ ਆ। ਮਜੀਠੀਆ ਬਹੁਤ ਵਧੀਆ ਬੁਲਾਰਾ ਭਾਜੀ, ਅਕਾਲੀ ਦਲ ਦੇ ਵਿੱਚ ਬਹੁਤ ਵਧੀਆ ਬੁਲਾਰਾ ਹੈ ਜੀ ਬੁਲਾਰੇ। ਤੁਸੀਂ ਮੈਂ ਜਿਵੇਂ ਕਿਹਾ ਕਿ ਗਰੇਵਾਲ ਸਾਹਿਬ ਆ ਜਿਹੜੇ ਲੁਧਿਆਣੇ ਤੋਂ, ਮੈਨੂੰ ਨੀ ਪਤਾ ਉਹਨਾਂ ਦੇ ਕੋਲ ਕੀ ਆ ਉਹਦਾ ਅਕਾਲੀ ਦਲ ਚ, ਉਹ ਬਹੁਤ ਤਗੜੀਆਂ ਬਹਿਸਾਂ ਚ ਹਿੱਸਾ ਲੈਂਦੇ ਆ। ANI ਨੂੰ ਹੁਣ ਜਦੋਂ ਮੈਂ ਦੇਖਣ ਡਿਆ ਸੀਗਾ ਨਨਕਾਣਾ ਸਾਹਿਬ ਦੇ ਮੁੱਦੇ ਤੇ ਜਦੋਂ ਬਾਈਕ ਦੇਣੀ ਸੀ ਤਾਂ ਉਹਨਾਂ ਨੂੰ ਹੀ ਅਕਾਲੀ ਦਲ ਨੇ ਭੇਜਿਆ ANI ਦੇ ਕੋਲ, ਜਿਹੜੀ ਕਿ ਜ਼ਿਆਦਾ ਤੁਹਾਨੂੰ ਪਤਾ ਇਹੋ ਜਿਹੇ ਮੁੱਦਿਆਂ ਤੇ ਰਹਿੰਦੀ ਹੈ, ਐਕਟਿਵ ਰਹਿੰਦੀ ਹੈ। ਸੋ ਕਹਿਣ ਦਾ ਭਾਵ ਇਹ ਆ ਕਿ ਬੁਲਾਰਾ ਹੀ ਮੁੱਖ ਤੌਰ ਤੇ ਇਸ ਵੇਲੇ ਜੇ ਦੇਖੀਏ ਤਾਂ ਅਕਾਲੀ ਦਲ ਹੈ ਜਿਹੜਾ ਮਾਝੇ ਦੇ ਵਿੱਚ, ਤੇ ਕੇਂਦਰ ਤੇ ਉਹਦੇ ਤੇ ਆ। ਜਦ ਘਟਣਾ ਮਾਝੇ ਚ ਵਾਪਰੀ ਹੈ ਤਾਂ ਤੁਸੀਂ ਦੱਸੋ ਕਿ ਲੀਡ ਉੱਥੇ ਕੌਣ ਕਰੇਗਾ ਜਦੋਂ ਅਕਾਲੀ ਦਲ ਨੂੰ ਲੀਡ ਹੀ ਉਹ ਕਰ ਰਿਹਾ। ਲੋਕ ਤੇ ਕਹਿ ਰਹੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੋ ਸਕਦਾ ਉਹ ਕਬਜ਼ਾ ਕਰ ਲਵੇ, ਕਬਜ਼ਾ ਕੀ ਆ ਅੱਗੇ ਬਾਦਲ ਹੈ ਤੇ ਫਿਰ ਅਕਾਲੀ ਦਲ ਬਾਦਲ ਦੇ ਨਾਲ ਮਜੀਠੀਆ ਹੋਜੂ, ਕੀ ਫਰਕ ਪੈਣਾ, ਪ੍ਰਭਾਵ ਤੇ ਕੋਈ ਹੈ ਨਾ, ਅਕਾਲੀ ਦਲ ਬਾਦਲ ਤੇ ਬ੍ਰੈਕਟ ਦੇ ਵਿੱਚ ਬਾਦਲ ਦੇ ਨਾਲ ਮਜੀਠੀਆ ਲੱਗ ਜੂ ਡੰਡੀ ਜੀ ਪੈ ਕੇ, ਕੀ ਫਰਕ ਪੈਣਾ, ਕੋਈ ਫਰਕ ਨਹੀਂ ਪੈਂਦਾ। ਸੋ ਇਹ ਜਿਹੜੀ ਚੀਜ਼ ਆ ਉਹ ਦੋ ਪੱਖਾਂ ਤੋਂ ਵੇਖੋ ਕਿ ਇੱਕ ਤੇ ਉਹ ਬੋਲਦਾ ਠੀਕ ਆ, ਉਹ ਬੰਦਾ ਕਿਸ ਤਰ੍ਹਾਂ ਦਾ ਹੈ, ਉਹਦੀ ਰਾਜਨੀਤੀ ਕਿਸ ਤਰ੍ਹਾਂ ਦੀ, ਮੈਂ ਉਹਦੇ ਤੇ ਨਹੀਂ ਜਾਂਦਾ। ਮੈਂ ਕਹਿੰਦਾ ਕਿ ਜੋ ਬੁਲਾਰਾ ਬੋਲਦਾ ਪਾਰਟੀਆਂ ਉਹਨਾਂ ਨੂੰ ਹਮੇਸ਼ਾ ਮੀਡੀਆ ਚ ਲਿਜਾਂਦੀ। ਜਿਹੜੀ ਗੱਲ ਤੁਸੀਂ ਸ਼ੰਕੇ ਦੇ ਰੂਪ ਚ ਖੜੀ ਕੀਤੀ ਹੈ ਕਿ ਮੀਡੀਆ ਉਹਨਾਂ ਤੋਂ ਕੀ ਲੈਂਦਾ, ਦੇਖੋ ਮੀਡੀਆ ਨੂੰ ਪਾਰਟੀਆਂ ਦੇ ਇਸ਼ਤਿਹਾਰ ਜਾਂਦੇ ਆ ਬਾਜੀ, ਉਹ ਪੱਤਰਕਾਰਾਂ ਦੀ ਜੇਬ ਚ ਨਹੀਂ ਜਾਂਦੇ, ਉਹ ਚੈਨਲਾਂ ਨੂੰ ਜਾਂਦੇ ਹੋਣਗੇ, ਅਖਬਾਰਾਂ ਨੂੰ ਜਾਂਦੇ ਹੋਣਗੇ, ਪੋਰਟਲਸ ਨੂੰ ਜਾਂਦੇ, ਸਾਰੇ ਜਾਂਦੇ ਆ। ਜਦੋਂ ਸਰਕਾਰਾਂ ਬਣ ਜਾਂਦੀਆਂ ਉਦੋਂ ਵੀ ਦਿੰਦੇ ਆ, ਉਹ ਜਾਂਦਾ ਰਹਿੰਦਾ, ਰੁਟੀਨ ਦਾ ਕਾਰਨ ਆ ਰਿਹਾ, ਉਹ ਚੱਲਦਾ ਵਾ ਜੀ। ਪਰ ਜਦੋਂ ਤੁਸੀਂ ਚੰਡੀਗੜ੍ਹ ਚ ਇਹੋ ਜਿਹੇ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦੇ ਹੋ ਨਾ, ਉੱਥੇ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਤਾਂ ਤੁਸੀਂ ਇਨਵਾਈਟ ਕਰਦੇ ਹੋ ਪ੍ਰੈਸ ਨੂੰ ਕਿ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ। ਔਰ ਉਸ ਤੋਂ ਬਾਅਦ ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅਕਾਲੀ ਦਲ ਦੀ ਗੱਲ ਹੀ ਮਜੀਠੀਆ ਰੱਖ ਰਿਹਾ ਅੱਜ ਕੱਲ੍ਹ, ਤਾਂ ਫਿਰ ਉਹ ਜਿਹੜੀ ਗੱਲ ਹੈ ਉਹ ਅਕਾਲੀ ਦਲ ਦੀ ਗੱਲ ਵਜੋਂ ਲਈ ਜਾਂਦੀ ਹੈ, ਨਾ ਕਿ ਮਜੀਠੀਆ ਦੀ ਗੱਲ ਵਜੋਂ। ਜੀ ਜੀ
ਅਗਲੇ ਜਿਹੜੇ ਕਾਲਰ ਆਪਣੇ ਨਾਲ ਜੁੜੇ ਨੇ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਮੈਂ ਪੁੱਛਣਾ ਚਾਹੁੰਦੀ ਹਾਂ, 3 ਮਹੀਨੇ ਮੁੜਿਆ ਦੇ ਇੰਡੀਆ ਦੇ ਪਾਸਪੋਰਟ ਦੀ ਹੋਵੇ ਤਾਂ ਉਹਦੇ ਵਿੱਚ 1.5 ਮਹੀਨਾ ਪਹਿਲੇ ਆ ਸਕਦੇ ਵਾਪਸ ਮੁੜ ਕੇ? ਕਿਦਾਂ 3 ਮਹੀਨੇ ਰਹਿ ਗਏ ਹੁਣ ਪਾਸਪੋਰਟ ਦੇ ਵਿੱਚ? ਹਾਂਜੀ ਹਾਂਜੀ, ਇੰਡੀਅਨ ਪਾਸਪੋਰਟ ਦੇ। ਤੇ ਕੀ ਤੁਸੀਂ ਅੱਛਾ ਜਾਣਾ ਮਹੀਨੇ ਵਾਸਤੇ ਆ? ਹਾਂਜੀ, ਵੀ ਅਗਸਤ ਦੇ 29 ਤਰੀਕ ਦੀ ਮੁੜਿਆਦ ਮੁੱਕਣੀ ਹੈ ਉਹਦੀ, ਉਹ ਤੋਂ ਪਹਿਲੇ ਆ ਸਕਦੇ ਹਾਂ? ਜੇ ਇੰਡੀਆ ਬਣਾਉਣਾ ਹੋਵੇ ਤਾਂ ਕਿੰਨਾ ਟਾਈਮ ਲੱਗੂਗਾ ਬਣਾਉਣ ਨੂੰ? ਉਹਦੇ ਨਾਲ ਤਾਂ ਤੁਸੀਂ ਇੱਥੇ ਬਣਾ ਲਓ। ਹੁਣ ਤੇ ਤਤਕਾਲ ਵੀ ਦੇ ਦਿੰਦੇ ਨੇ ਜੀ, ਪਾਸਪੋਰਟ ਤੇ ਤਤਕਾਲ ਵੀ ਦੇ ਦਿੰਦੇ ਨੇ ਹੁਣ। ਅੱਛਾ ਜੀ। ਅਪੁਆਇੰਟਮੈਂਟ ਜੇ ਤੁਸੀਂ ਲੈ ਲਓਗੇ ਆਨਲਾਈਨ ਤਾਂ ਫਿਰ ਤਾਂ ਕੋਈ ਦਿੱਕਤ ਨੀ ਹੁੰਦੀ, ਉਹਨਾਂ ਨੇ ਤੁਹਾਨੂੰ ਸਮਾਂ ਦੇ ਦੇਣਾ ਤਾਂ ਉਸ ਸਮੇਂ ਤੇ ਤੁਸੀਂ ਚੱਲ ਜਾਓ, ਬਸ ਜੋ ਵੀ ਤੁਹਾਡੀ ਫਾਰਮੈਲਿਟੀ। ਕਿਉਂਕਿ ਮੈਂ ਜਾ ਕੇ ਆਇਆ ਪਾਸਪੋਰਟ ਦਫ਼ਤਰਾਂ ਚ, ਮੈਂ ਧੱਕੇ ਖਾਧੇ 2-3 ਦਫ਼ਾ, ਤਾਂ ਮਤਲਬ ਕਿ ਉੱਥੇ ਅੰਦਰ ਤੇ ਕੋਈ ਸਮੱਸਿਆ ਨਹੀਂ ਆਉਂਦੀ, ਬਾਹਰ ਜ਼ਰੂਰ ਰਸ਼ ਹੁੰਦਾ, ਉਹ ਬਸ ਇਹ ਹੈ ਕਿ ਤੁਹਾਡੀ ਵਾਰੀ ਜਦੋਂ ਆਉਂਦੀ ਹੈ ਤੁਸੀਂ ਸਮੇਂ ਤੇ ਉੱਥੇ ਹਾਜ਼ਰ ਹੋਣੇ ਚਾਹੀਦੇ ਆ, ਉਸ ਤੋਂ ਬਾਅਦ ਕੋਈ ਦਿੱਕਤ ਨਹੀਂ। ਉਹ ਤਤਕਾਲ 'ਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਤਾਂ ਉਹ ਤੁਸੀਂ ਮੇਰੇ ਖਿਆਲ ਦੇ ਨਾਲ ਇੱਥੋਂ ਹੀ ਦੇਖ ਲਿਓ, ਤੁਹਾਨੂੰ ਆਨਲਾਈਨ ਸਾਰੀਆਂ ਚੀਜ਼ਾਂ ਪਤਾ ਲੱਗ ਜਾਣੀਆਂ। ਜੀ ਜੀ। ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ। ਅਤੇ ਬਿਲਕੁਲ ਇੱਥੇ ਵੀ ਤੁਸੀਂ ਜਿਹੜੀ ਸੈਨ ਫਰਾਂਸਿਸਕੋ ਦੀ ਅੰਬੈਸੀ ਜਿਹੜੀ ਹੈਗੀ ਆ, ਉੱਥੋਂ ਵੀ ਜਿਹੜੇ ਆ, ਜੇ ਤੁਸੀਂ ਇਸ ਪਾਸੇ ਰਹਿੰਦੇ ਹੋ, ਜਿਹੜੀ ਵੀ ਤੁਹਾਨੂੰ ਇੱਥੇ ਮਿਸ਼ਨ ਇੰਡੀਆ ਵਾਲਾ ਲੱਗਦਾ ਆ, ਉੱਥੋਂ ਵੀ ਤੁਸੀਂ ਕਰਾ ਸਕਦੇ ਹੋ। ਮੇਕ ਸ਼ੋਰ ਕਰਿਓ ਭਾਈ ਡਾਕੂਮੈਂਟ ਪੂਰੇ ਹੋਣ, ਇਹ ਨਾ ਹੋਵੇ ਤੁਸੀਂ ਉੱਥੇ ਚੱਲ ਜਿਓ ਬਾਈ ਡਾਕੂਮੈਂਟ ਤੁਹਾਡਾ ਇੱਧਰ ਉੱਧਰ ਹੋਇਆ ਹੋਵੇ ਕੋਈ, ਤਾਂ ਫਿਰ ਤੁਸੀਂ ਉੱਥੇ ਕਹੋ ਵੀ ਪਤਾ ਨਹੀਂ ਕੀ ਸਾਡੇ ਨਾਲ ਜਿਹੜਾ ਉਹ ਹੋ ਗਿਆ, ਤੁਹਾਨੂੰ ਪਤਾ ਤਾਂ ਹੈਗਾ, ਆਪਾਂ ਗੱਲ ਕਰਕੇ ਹਟੇ ਹਾਂ ਵੀ ਉਹਨਾਂ ਨੇ ਸਹੁੰ ਖਾਧੀ ਹੁੰਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੇ ਨੂੰ ਜਿਹੜਾ ਉਹ ਡੱਕ ਲਓ। ਅਤੇ ਮਿੰਟੂ ਜੀ, ਇੱਕ ਜਿਹੜਾ ਜ਼ਰੂਰ ਦੱਸਿਓ ਵੀ ਜਿਹੜਾ ਹੁਣ ਇਰਾਨ ਦੇ ਵਿੱਚ ਉੱਦਾਂ ਜਿਹੜਾ ਹਮਲਾ ਹੋਇਆ ਆ, ਇਸ ਦੇ ਨਾਲ ਜਿਹੜੇ ਖਾੜੀ ਦੇ ਮੁਲਕਾਂ ਦੇ ਵਿੱਚ ਅਤੇ ਬਾਕੀ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਸੁਲੇਮਾਨੀ ਦੀ ਮੌਤ ਹੋਈ ਆ, ਉਸ ਦਾ ਕਿੱਦਾਂ ਦਾ ਅਸਰ ਜਿਹੜਾ ਆਲੇ ਦੁਆਲੇ ਦੇਖਿਆ ਜਾਊਗਾ? ਤੇਲ ਦੀਆਂ ਕੀਮਤਾਂ ਦਾ ਤੁਸੀਂ ਜ਼ਿਕਰ ਕੀਤਾ ਹੀ ਆ, ਆਲਰੇਡੀ ਜਿਹੜੀਆਂ ਉਹ ਤਾਂ ਨੂੰ ਜਾਣੀਆਂ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਆ, ਜਦੋਂ ਤੋਂ ਹੁਣ ਇਰਾਨ ਨੇ ਇਹ ਆਖਿਆ ਆ ਵੀ ਅਸੀਂ ਵੀ ਜਵਾਬੀ ਕਾਰਵਾਈ ਕਰਾਂਗੇ। ਹਾਂਜੀ, ਉਹਨਾਂ ਨੇ ਪ੍ਰਤੀਗਿਆ ਲਈ ਆ। ਅਸਲ ਦੇ ਵਿੱਚ ਜਿਹੜਾ ਸੁਲੇਮਾਨੀ ਸੀ, ਉਹਨਾਂ ਦਾ ਇੱਕ ਵਰੀਅਰ ਸਮਝਿਆ ਜਾਂਦਾ, ਜਿੱਦਾਂ ਆਪਾਂ ਜੇਮਸ ਬੌਂਡ ਨਹੀਂ ਆਪਾਂ ਫਿਲਮਾਂ 'ਚ ਦੇਖਦੇ, ਉਹ ਫਿਕਸ਼ਨਲ ਹੈ, ਫਿਕਸ਼ਨਲ ਇੱਕ ਕਰੈਕਟਰ ਹੈ, ਤਾਂ ਜੇਮਸ ਬੌਂਡ ਟਾਈਪ ਵੀ ਇੱਕ ਛਵੀ ਸੀਗੀ ਸੁਲੇਮਾਨੀ ਦੀ ਇਰਾਨ ਦੇ ਵਿੱਚ। ਔਰ ਇਰਾਨ ਤੁਹਾਨੂੰ ਪਤਾ ਹੈ ਸ਼ੀਆ ਬਹੁਲਤਾ ਵਾਲਾ ਦੇਸ਼ ਆ। ਹੁਣ ਇਹ ਕਰ ਕੀ ਰਿਹਾ ਸੀਗਾ ਕਿ ਇਹ ਕਾਫੀ ਦੇਸ਼ਾਂ ਦੇ ਵਿੱਚ ਜਾ ਕੇ ਮੋਬਲਾਈਜ਼ ਕਰ ਰਿਹਾ ਸੀਗਾ ਮਿਲਸ਼ੀਆਂ ਨੂੰ। ਤਾਂ ਹੋਇਆ ਕੀ ਹੈ ਕਿ ਅਮਰੀਕਾ ਦਾ ਇੱਕ ਵਪਾਰੀ ਮਰ ਗਿਆ ਸੀਗਾ ਥੋੜੇ ਦਿਨ ਪਹਿਲਾਂ ਇੱਕ ਅਟੈਕ 'ਚ। ਉਸ ਤੋਂ ਬਾਅਦ ਇਹਨਾਂ ਨੇ ਅਟੈਕ ਕੀਤਾ ਸੀ, ਕੁਛ ਮਿਲਸ਼ੀਆ ਸੰਗਠਨ ਜਿਹੜੇ ਆ ਉਹ ਨੁਕਸਾਨੇ ਗਏ, ਕੁਛ ਮੌਤਾਂ ਹੋਈਆਂ। ਉਸ ਤੋਂ ਬਾਅਦ ਇਹਨਾਂ ਨੇ ਅੰਬੈਸੀ ਘੇਰ ਲਈ ਸੀਗੀ, ਇਹ ਤੁਹਾਨੂੰ ਯਾਦ ਹੋਣਾ, ਨਵੇਂ ਸਾਲ ਦੀ ਮੇਰੇ ਖਿਆਲ ਦੇ ਨਾਲ ਗੱਲ ਹੈ। ਉਸ ਤੋਂ ਬਾਅਦ 750 ਫੌਜੀ ਅਮਰੀਕਾ ਨੇ ਤਤਕਾਲ ਉੱਥੇ ਬੁਲਾਇਆ, ਜਿਹੜਾ ਆਸੇ ਪਾਸੇ ਦੇਸ਼ਾਂ 'ਚ ਸੀਗਾ, ਤਾਂ ਫਿਰ ਜਾ ਕੇ ਜਾਨ ਛੁੱਟੀ ਆ ਕਿਤੇ। ਉਸ ਤੋਂ ਬਾਅਦ ਫਿਰ ਇਹ ਹਮਲਾ ਹੁੰਦਾ। ਔਰ ਵੈਸੇ ਤੁਹਾਨੂੰ ਪਤਾ ਹੀ ਹੈ ਪਿਛੋਕੜ ਕਿ ਜਿਹੜੀ ਇਹਨਾਂ ਦੀ ਨਿਊਕਲੀਅਰ ਡੀਲ ਸੀਗੀ, ਟੁੱਟਣ ਤੋਂ ਬਾਅਦ ਵੀ ਜਿਹੜੀ ਸਟ੍ਰੈਸ ਵੱਧਦੀ ਗਈ ਵੱਧਦੀ ਗਈ। ਪਰ ਸਭ ਤੋਂ ਵੱਡੀ ਗੱਲ ਜਿਹੜੀ ਆ ਉਹ ਜਿਵੇਂ ਇੱਕ ਇੱਕ ਪਰਦੇ ਦੇ ਪਿੱਛੇ ਦੀ ਇੱਕ ਗੇਮ ਚੱਲਦੀ ਪਈ ਹੈ, ਇਜ਼ਰਾਈਲ, ਸਾਊਦੀ ਅਮਰੀਕਾ ਇੱਕ ਪਾਸੇ ਆ, ਦੂਸਰੇ ਪਾਸੇ ਇਰਾਨ ਜਾਂ ਕਹਿ ਲਓ ਕਿ ਹੁਣ ਇੱਕ ਗਰੁੱਪ ਬਣ ਰਿਹਾ ਇਰਾਕ ਵੀ। ਇਹ ਜਿਹੜਾ ਸੀਗਾ ਸੁਲੇਮਾਨੀ, ਇਰਾਕ ਤੇ ਇਰਾਨ ਨੂੰ ਵੀ ਸੰਗਠਿਤ ਕਰ ਰਿਹਾ ਸੀਗਾ, ਇਕੱਠੇ ਕਰ ਰਿਹਾ ਸੀਗਾ ਸੀਰੀਆ ਦਾ ਅਲਾਲੋ ਵਿੱਚ। ਤਾਂ ਇਹ ਇੱਕ ਅਲੱਗ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਗਰੁੱਪ ਬਣ ਰਿਹਾ ਸੀਗਾ, ਜਿਹਦੇ 'ਚ ਹੌਤੀ ਵੀ ਆ ਜਾਂਦੇ ਆ, ਉਹ ਮੇਰੇ ਖਿਆਲ ਦੇ ਨਾਲ ਯਮਨ 'ਚ ਲੜ ਰਹੇ ਨੇ, ਲੈਬਨਾਨ 'ਚ ਹਿਜ਼ਬੁੱਲਾ ਆ ਜਾਂਦਾ ਜਿਨ੍ਹਾਂ ਨੇ ਇਜ਼ਰਾਈਲ ਦੇ ਨੱਕ 'ਚ ਦਮ ਕਰ ਰੱਖਿਆ। ਤਾਂ ਇਹ ਕੁੱਲ ਮਿਲਾ ਕੇ ਮਤਲਬ ਕਿ ਇੱਕ ਇਹ ਪਲੇਟਫਾਰਮ ਬਣ ਰਿਹਾ ਸੀਗਾ, ਇੱਕ ਐਸਾ ਪਲੇਟਫਾਰਮ ਬਣ ਰਿਹਾ ਸੀ ਜੋ ਬਹੁਤ ਖਤਰਨਾਕ ਸਾਬਿਤ ਹੋ ਸਕਦਾ ਸੀਗਾ, ਤੇ ਜਿਹਦੇ 'ਚ ਸੁਲੇਮਾਨੀ ਦੀ ਭੂਮਿਕਾ ਜਿਹੜੀ ਉਹ ਬਹੁਤ ਆਲਾ ਸੀਗੀ। ਤਾਂ ਹੁਣ ਜਦੋਂ ਏਡਾ ਵੱਡਾ ਕਾਂਡ ਹੋ ਗਿਆ, ਜ਼ਾਹਰਾ ਜੀ ਗੱਲ ਹੈ ਕਿ ਜਿੱਦਾਂ ਇਰਾਨ ਨੇ ਸ਼ਰੇਆਮ ਪ੍ਰਤੀਗਿਆ ਲੈ ਲਈ, ਜਿਹਨੂੰ ਆਪਾਂ ਸਹੁੰ ਚੁੱਕਦੇ ਹਾਂ, ਕਹਿੰਦੇ ਸਹੁੰ ਚੱਕ ਲਈ ਫਲਾਣੇ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਗਾਂਹ ਚੀਜ਼ਾਂ ਜਿਹੜੀਆਂ ਵਧਣਗੀਆਂ, ਅਟੈਕ ਹੋਣ ਜਾਂ ਸੰਬੰਧ ਖਰਾਬ ਹੋਣ ਦੇਸ਼ਾਂ ਦੇ, ਜਾਂ ਕੋਈ ਜੰਗ ਹੋ ਜਾਵੇ, ਕੁਛ ਨਹੀਂ ਕਿਹਾ ਜਾ ਸਕਦਾ, ਤੁਹਾਨੂੰ ਪਤਾ ਹੀ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜੋ ਟਰੰਪ ਅੰਕਲ ਆ, ਉਹ ਤੁਹਾਨੂੰ ਪਤਾ ਕੁਛ ਉਹਨਾਂ ਦੀਆਂ ਨਾ ਆਦਤਾਂ ਇੰਡੀਅਨ ਪੋਲੀਟੀਕਲ ਬੰਦਿਆਂ ਨਾਲ ਹੀ ਰਲਦੀਆਂ ਮਿਲਦੀਆਂ, ਤਾਂ ਉਹਨਾਂ ਦਾ ਇਹ ਜਿਹੜਾ ਇਲੈਕਸ਼ਨ ਵਾਲਾ ਸਾਲ ਆ, ਸੋ ਕੁਛ ਵੀ ਹੋ ਸਕਦਾ। ਔਰ ਤੁਹਾਨੂੰ ਹਿਸਟਰੀ US ਦੀ ਯਾਦ ਹੀ ਹੋਣੀ ਹੈ, ਚਾਹੇ ਬੁਸ਼ ਸਾਹਿਬ ਦੀ ਚੱਕ ਕੇ ਦੇਖ ਲਓ, ਜੂਨੀਅਰ ਬੁਸ਼ ਦੀ ਚੱਕ ਕੇ ਦੇਖ ਲਓ, ਤੇ ਫਿਰ ਹੋ ਸਕਦਾ ਕਿ ਇਹ ਹਿਸਟਰੀ ਰਿਪੀਟ ਹੋਈ ਹੋਵੇ। ਜੀ ਜੀ,
ਤੇ ਜਾਂਦੇ ਜਾਂਦੇ ਕਾਲਰ ਲੈਂਦੇ ਆਪਣੇ ਨਾਲ ਜੁੜੇ ਨੇ ਗੁਰਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਗੁਰਿੰਦਰ ਜੀ ਜੀ, ਲਾਈਨ ਇਹਨਾਂ ਦੀ ਡਰੋਪ ਹੋ ਗਈ ਆ ਅਤੇ ਸਮਾਂ ਜਿਹੜਾ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਹੁਣ ਇੱਥੇ ਹੀ ਮਿੰਟੋ ਜੀ ਸਮਾਪਤ ਹੈ। ਬਹੁਤ ਬਹੁਤ ਧੰਨਵਾਦ, ਮਿਲਾਂਗੇ ਅਗਲੀ ਵਾਰ, ਤੱਕ ਲਈ ਬੜੀ ਮਿਹਰਬਾਨੀ। ਤਾਂ ਪਿਆਰ ਭਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਸਰੋਤਿਓ, ਅੱਜ ਦਾ ਜਿਹੜਾ ਪ੍ਰੋਗਰਾਮ ਖਬਰ 'ਤੇ ਨਜ਼ਰ ਹੁਣ ਸਮਾਪਤ ਹੈ, ਮਿਲਦੇ ਹਾਂ ਅਗਲੀ ਵਾਰ, ਤੱਕ ਲਈ ਮੇਰੇ ਵੱਲੋਂ ਵੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ। ਉਹਦੇ ਵਾਸਤੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ ਪੰਜਾਬੀ ਰੇਡੀਓ USA। ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ USA KOBO ਯੂਬਾ ਸਿਟੀ।